ਵੀ ਘਟਨਾ ਘਟ ਜਾਣ ਤੋਂ ਬਾਅਦ ਹੀ ਲੋਕ ਪ੍ਰੈਡਿਕਸ਼ਨ ਕਰਦੇ ਨੇ, ਉਦੋਂ ਬਾਅਦ ਹੀ ਕਹਿੰਦੇ ਨੇ ਵੀ ਇਹਦੀ ਇੱਥੇ ਲਿਖੀ ਹੋਈ ਸੀ ਵੀ ਉਸ ਤੋਂ ਪਹਿਲਾਂ। ਲੇਕਿਨ ਉਹ ਸਿੱਖਿਆ ਨੂੰ ਅਸਿੱਖਿਆ 'ਚ ਬਦਲਦੇ, ਲੋਕਾਂ ਨੂੰ ਭਰਮਾਂ 'ਚ ਪਾਉਂਦੇ ਨੇ। ਜੇ ਉਹ ਭਰਮਾਂ 'ਚ ਪਾਉਣਗੇ ਲੋਕ, ਤਾਂਹੀਓ ਉਹਨਾਂ ਦੀ ਚਾਈਨਾ ਨੇ ਕੋਈ ਬੰਦਾ ਭੇਜਿਆ ਇੰਡੀਆ, ਕਹਿੰਦਾ ਵੀ ਉੱਥੇ ਰੱਬ ਸੁਣ ਰਿਹਾ ਵੀ ਰੱਬ ਦਾ ਬੱਸ ਹੈ, ਦੇਖ ਕੇ ਆ ਕਿੱਥੇ ਕਹਿੰਦਾ। ਉਹ ਇੱਧਰ ਆਇਆ, ਆ ਹੁਣ ਜੇ ਭਾਣਾ ਆਪਾਂ ਆਖੀਏ ਹੀਰੋਸ਼ੀਮਾ ਨਾਗਾਸਾਕੀ ਜਪਾਨ 'ਤੇ ਇਹਨਾਂ ਨੇ ਐਟਮ ਬੰਬ ਸਿੱਟੇ, ਵਿਗਿਆਨ ਨੇ ਉਹ ਵਿਨਾਸ਼ ਕਰਤਾ, ਇਹਨੂੰ ਕਿਹਦਾ ਭਾਣਾ ਕਹੋਗੇ ਤੁਸੀਂ? ਫਿਰ ਉਹ ਇਹਦਾ ਮਤਲਬ ਉਹ ਵੀ ਉਸੇ ਦੇ ਕਰਮਾਂ 'ਚ ਲਿਖੇ ਹੋਏ ਤੇ ਪਹਿਲਾਂ ਕਿਹੜੇ ਕਰਮ ਕਰੇ ਤੇ ਵੀ ਭਾਈ ਤਾਂ ਪਸ਼ੂਆਂ ਦੀ ਜੂਨੀ ਜਿਉਣਾ ਹੈ ਜੀ, ਅੱਜ ਵੀ ਜਿਉ ਰਹੇ ਨੇ ਲੋਕ ਬਹੁਤੇ, ਕਿਉਂਕਿ ਦੇਖਿਆ ਵੀ ਜਿਹੜੇ ਬੜੇ ਬੜੇ ਪੜ੍ਹੇ ਲਿਖੇ ਲੋਕ ਉਹ ਵੀ ਇਸ ਦੁਖਤਾ 'ਚੋਂ ਨਹੀਂ ਨਿਕਲ ਰਹੇ। ਆਪਣੇ ਭਾਰਤ ਦੇ ਵਿੱਚ ਕਾਮ ਨੂੰ ਬਦਨਾਮ ਕੀਤਾ ਸੈਕਸ, ਲੇਕਿਨ ਸਾਰਾ ਇੰਡੀਆ ਸੈਕਸ ਪਿੱਛੇ ਭੱਜਿਆ ਕਰੀ ਜਾਂਦਾ ਵੀ ਭਾਈ ਉਹ ਤਾਂ ਸਹੀ ਸਲਾਮਤ ਪਹੁੰਚ ਗਿਆ, ਕੁਛ ਨਹੀਂ ਹੋਇਆ। ਤੁਹਾਡੀਆਂ ਕਿਤਾਬਾਂ ਉਹਦੀ ਫਿਰ ਚਿੱਠੀ ਦਾ ਜਵਾਬ ਆਇਆ, ਉਹਦਾ ਕਹਿੰਦਾ ਪੰਡਿਤ ਜੀ ਕਿਸੇ ਕੁੜੀ ਨੂੰ ਭਜਾ ਕੇ ਲੈ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਧਰਮਾ ਹਰਿਆਉ ਅਤੇ ਤੁਸੀਂ ਵੇਖ ਰਹੇ ਹੋ ਅਰੰਗ ਪੰਜਾਬ ਦੇ। ਸੋ ਦੋਸਤੋ, ਅੱਜ ਆਪਾਂ ਇੱਕ ਅਹਿਮ ਵਿਸ਼ੇ 'ਤੇ ਗੱਲਬਾਤ ਕਰਾਂਗੇ, ਉਹ ਵਿਸ਼ਾ ਹੈ ਮੌਤ ਦਾ, ਕਿ ਮੌਤ ਕੀ ਹੈ, ਕੀ ਇਹ ਲਿਖੀ ਹੁੰਦੀ ਹੈ। ਕਿਉਂਕਿ ਆਪਾਂ ਅਕਸਰ ਹੀ ਸੁਣਦੇ ਹਾਂ ਕਿ ਜਿੱਥੇ ਵੀ ਜਿਹਦੀ ਕਲਰੀ ਹੈ ਅਤੇ ਉੱਥੇ ਆ ਕੇ ਉਹਦੀ ਮੌਤ ਹੋ ਜਾਂਦੀ ਹੈ। ਇਹਦੇ ਵਿੱਚ ਕਿੰਨਾ ਕੁ ਸੱਚ ਹੈ, ਕੀ ਇਹ ਗੱਲਬਾਤ ਹੈ, ਲਿਖਤਕਾਰ ਕੀ ਹੈ, ਲਿਖਣ ਵਾਲੇ ਕੌਣ ਨੇ, ਅਤੇ ਆਪਾਂ ਇਸ ਵਿਸ਼ੇ 'ਤੇ ਗੱਲਬਾਤ ਕਰਾਂਗੇ। ਅਤੇ ਸਾਡੇ ਨਾਲ ਹੋਣਗੇ ਗਿਆਨੀ ਅਮਰੀਕ ਸਿੰਘ ਜੀ ਨਾਂਗਲਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕੀ ਫਤਿਹ ਜੀ, ਹੋਰ ਖਾਲਸਾ ਜੀ ਕਿਵੇਂ ਹੋ? ਚੜ੍ਹਦੀ ਕਲਾ ਜੀ, ਤੁਸੀਂ ਦੱਸੋ। ਬਹੁਤ ਵਧੀਆ ਜੀ। ਸੋ ਇੱਕ ਕਾਫੀ ਦਿਨਾਂ ਦਾ ਸਾਡੇ ਗਿਆਨੀ ਜੀ ਦਿਮਾਗ ਦੇ ਵਿੱਚ ਇਹ ਗੱਲ ਚੱਲ ਰਹੀ ਸੀ, ਅਕਸਰ ਹੀ ਸੁਣਦੇ ਹਾਂ ਕਿ ਜਦੋਂ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ, ਇੱਕ ਕੁਦਰਤੀ ਮੌਤ ਮਰ ਜਾਂਦੇ ਨੇ, ਇੱਕ ਕਈ ਵਾਰੀ ਹੁਣ ਆਪਣੇ ਖਾਸ ਕਰਕੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਹੋ ਰਿਹਾ ਐਕਸੀਡੈਂਟ ਕਹਿ ਲਈਏ ਜਾਂ ਜ਼ਹਿਰੀਲੀਆਂ ਚੀਜ਼ਾਂ ਦੇ ਨਾਲ। ਅਤੇ ਉੱਥੇ ਇੱਕ ਅਕਸਰ ਹੀ ਗੱਲ ਸੁਣਨ ਨੂੰ ਮਿਲਦੀ ਹੈ ਵੀ ਇਹ ਲਿਖੀ ਸੀ, ਲਿਖਤਕਾਰ ਜਿਵੇਂ ਕਰਦਾ ਉਵੇਂ ਹੁੰਦਾ, ਵਿਆਹ ਮਾਤਾ ਨੇ ਜਿਹੜੇ ਅੱਖਰ ਪਾਤੇ ਉਹ ਟਲਦੇ ਨਹੀਂ, ਇਹ ਉਹਦੀ ਕਲਰੀ ਸੀ, ਇਹ ਇੱਕ ਕੀ ਸਿਸਟਮ ਕੀ ਹੈ ਜੀ ਸਾਰਾ? ਧਰਮ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਨੂੰ, ਜੋ ਆਪ ਇਸ ਲਾਈਨ 'ਤੇ ਤੁਰੇ ਹੋਏ ਹੋ ਸੱਚ ਝੂਠ ਦਾ ਨਿਤਾਰਾ ਕਰਨ ਦੇ ਵਾਸਤੇ ਜੀ, ਉਸ ਦੀਆਂ ਮੁਬਾਰਕਾਂ ਦਿੰਦਾ। ਬਹੁਤ ਕੋਸ਼ਿਸ਼ ਕਰਨੀ ਪੈਂਦੀ ਹੈ, ਬਹੁਤ ਕੁਝ ਸੁਣਨਾ ਵੀ ਪੈਂਦਾ ਹੈ। ਬਿਲਕੁਲ ਜੀ। ਸੋ ਆਪ ਜੀ ਦੇ ਚੈਨਲ ਰੰਗ ਪੰਜਾਬ ਦੇ ਦਾ ਬਹੁਤ ਬਹੁਤ ਸ਼ੁਕਰੀਆ ਜਿਹੜਾ ਇਸ ਪਾਸੇ ਨੂੰ ਤੁਰਿਆ ਹੋਇਆ ਜੀ। ਅਤੇ ਹੁਣ ਆਪਾਂ ਜੇਕਰ ਮੌਤ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਜੀ ਦੀ ਇੱਕੋ ਪੰਕਤੀ ਨਿਬੇੜ ਦਿੰਦੀ ਹੈ ਜੀ, ਨਾਨਕ ਇੱਕੋ ਆਵਹੁ ਜਾਹੁ, ਲੇਖਾ ਇੱਕੋ ਆਵਹੁ ਜਾਹੁ। ਕਬੀਰ ਜੀ ਕਹਿੰਦੇ ਨੇ ਕਿ ਆਪਣੇ ਕਿਹਾ ਜਾਣਾ ਕਿ ਵੀ ਮਰੇਂਗੇ, ਕੈਸਾ ਮਰਨਾ ਹੋਵੇ। ਅਸਲ ਦੇ ਵਿੱਚ ਜਿਸ ਦਿਨ ਤੋਂ ਬੰਦਾ ਬੋਲਣ ਲੱਗਿਆ ਭਾਸ਼ਾਵਾਂ ਦੇ ਵਿੱਚ, ਤਾਂ ਇਸ ਦਾ ਜਿਹੜਾ ਹੈਗਾ ਵਿਚਾਰ ਦੀ ਜਗ੍ਹਾ ਵਾਦ ਵਿਵਾਦ ਹੋਣੇ ਸ਼ੁਰੂ ਹੋ ਗਏ ਜੀ। ਬਿਲਕੁਲ ਹੈ ਜੀ, ਵਿਚਾਰਾਂ 'ਚ ਤਾਂ ਖੁੱਭਦੇ ਨਹੀਂ ਜੀ, ਵਿਵਾਦਾਂ 'ਚ ਪਏ ਰਹਿੰਦੇ ਨੇ। ਹਾਂਜੀ, ਇਹ ਹੁਣ ਵਾਦ ਵਿਵਾਦ ਹੀ ਹੈ ਜੀ ਵੀ ਹੋਣੀ ਅਣਹੋਣੀ। ਹਾਂਜੀ,
ਇਹ ਦੋ ਧਿਰਾਂ ਦੋ ਲਾਈਨਾਂ 'ਤੇ ਗੱਡੀ ਚੱਲ ਰਹੀ ਹੈ। ਹਾਂਜੀ, ਹਰੇਕ ਚੀਜ਼ ਦੇ ਦੋ ਦੋ ਅਰਥ ਲੋਕ ਦੋ ਭਾਸ਼ਾ ਦੇ ਮੁਤਾਬਕ ਵੀ, ਮਤਲਬ ਸਾਰੇ ਦੁਨੀਆ 'ਤੇ ਸਾਰੀ 'ਤੇ ਹੀ ਇਹ ਦੋ ਦੋ ਕਨਸੈਪਟ ਲਏ ਹੋਏ ਨੇ। ਇੱਕ ਹੋਣੀ ਕਹਿ ਦਿੰਦੇ, ਦੂਸਰਾ ਅਣਹੋਣੀ ਕਹਿ ਦਿੰਦੇ। ਇਹ ਜਿਹੜੀ ਮੌਤ ਹੈ ਇਹ ਤਾਂ ਅਟਲ ਹੈ, ਕੋਈ ਸ਼ੱਕ ਨਹੀਂ ਜੀ। ਲੇਖ ਹੈ ਇੱਕੋ, ਆਪ ਉਹ ਜਾਹੋ, ਵੀ ਆਉਣਾ ਸੰਸਾਰ 'ਤੇ ਜਨਮ ਲੈਣਾ ਅਤੇ ਮਰ ਜਾਣਾ। ਲੇਖਾ ਤਾਂ ਹੈਗਾ ਆਹੀ। ਹਾਂਜੀ, ਅੱਗੇ ਜਿਹੜੇ ਹੁਣ ਮੌਤ ਨੂੰ ਹੀ ਡਿਫਾਈਨ ਕਰਨ ਲੱਗ ਗਏ, ਮੌਤ ਦੀਆਂ ਗਤੀਵਿਧੀਆਂ ਲੈ ਲਈਆਂ, ਵੀ ਇਹ ਇਸ ਦਾ ਇੱਥੇ ਲਿਖਿਆ ਹੋਇਆ ਸੀ ਜਾਂ ਉੱਥੇ ਲਿਖਿਆ ਹੋਇਆ ਸੀ, ਇਹ ਸਾਰੇ ਦੁਨੀਆ ਨੂੰ ਭਰਮ ਭੁਲੇਖਿਆਂ 'ਚ ਪਾਉਣ ਦੇ ਪਖੰਡ ਨੇ ਜੀ। ਕਿਉਂਕਿ ਸੱਚਾਈ ਤਾਂ ਇਹੀ ਹੈ ਵੀ ਮਰਨਾ ਹੈ, ਸਭ ਨੇ ਮਰਨਾ ਹੈ। ਹਾਂਜੀ, ਕਾਲ ਪਾਏ ਬਰਮਾ ਬਪਤਰਾ, ਕਾਲ ਪਾਏ ਸ਼ਿਵਜੂ ਅਪਤਰਾ, ਕਾਲ ਪਾਏ ਕਰ ਬਿਸਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਹਾਂਜੀ, ਇਹ ਤਾਂ ਕਾਲ ਦਾ ਤਮਾਸਾ ਹੈ, ਇਹਦੀ ਡਿਫਾਈਨ ਕੀ ਕਰਾਂਗੇ ਆਪਾਂ ਜੀ, ਕਿੱਥੋਂ ਲਿਆਵਾਂਗੇ ਵੀ ਕਿਹਨੇ ਲਿਖਿਆ ਕਿਹਨੇ। ਹੁਣ ਕਈ ਕਹਿ ਦਿੰਦੇ ਨੇ ਵੀ ਪਰਾਲੱਭਤ ਹੈ ਜੀ, ਇਹਦੀ ਪਰਾਲੱਭਤ ਸੀ। ਮੈਂ ਤਾਂ ਬਹੁਤ ਗ੍ਰੰਥ ਫਰੋਲ ਲਏ, ਅੱਜ ਤੱਕ ਮੈਨੂੰ ਤਾਂ ਕੋਈ ਵਿਸ਼ੇਸ਼ ਪਰਚਾ ਮਿਲਿਆ ਨਹੀਂ ਜਿਹੜੇ ਦੇ ਉੱਤੇ ਲਿਖਿਆ ਹੋਵੇ। ਹਾਂ, ਇੱਕ ਗੱਲ ਜ਼ਰੂਰ ਹੈ ਵੀ ਘਟਨਾ ਘਟ ਜਾਣ ਤੋਂ ਬਾਅਦ ਹੀ ਲੋਕ ਪ੍ਰੈਡਿਕਸ਼ਨ ਕਰਦੇ ਨੇ, ਉਦੋਂ ਬਾਅਦ ਹੀ ਕਹਿੰਦੇ ਨੇ ਵੀ ਇਹਦੀ ਇੱਥੇ ਲਿਖੀ ਹੋਈ ਸੀ, ਵੀ ਉਸ ਤੋਂ ਪਹਿਲਾਂ ਦੱਸੋ ਵੀ ਭਾਈ ਤੇਰੀ ਉੱਥੇ ਲਿਖੀ ਹੋਈ ਹੈ, ਫਿਰ ਤਾਂ ਆਪਾਂ ਮੰਨ ਲਈਏ ਵੀ ਭਾਈ ਉਹਨਾਂ ਨੇ ਲਿਖਿਆ ਹੋਇਆ ਪੜ੍ਹ ਲਿਆ। ਹੁਣ ਜੇ ਆਪਾਂ ਤੁਰੇ ਜਾਂਦੇ ਹਾਂ, ਜਦੋਂ ਠੋਕਰ ਖਾ ਕੇ ਡਿੱਗ ਪਏ, ਫਿਰ ਹਰੇਕ ਹੀ ਸਿਆਣਾ ਬਣ ਜਾਂਦਾ, ਦੇਖੀ ਧਰਮ ਸਿਆਂ ਡਿੱਗਣਾ ਪਈ, ਵੀ ਹੁਣ ਦੱਸੇ ਦਾ ਕੀ ਫਾਇਦਾ ਭਾਈ, ਜੇ ਤੇਰੇ ਅੰਦਰ ਇੰਨਾ ਹੀ ਵਿਚਾਰਵਾਨ ਸੀਗਾ ਤੂੰ ਪਹਿਲਾਂ ਦੱਸ ਦਿੰਦਾ ਵੀ ਭਾਈ ਧਰਮਪਾਲ ਤੂੰ ਠੋਕਰ ਖਾ, ਧਰਮਾਂ ਜੀ ਤੁਸੀਂ ਠੋਕਰ ਖਾ ਕੇ ਡਿੱਗੋ। ਇੱਥੇ ਫਿਰ ਗਿਆਨੀ ਜੀ ਗੱਲ ਇੱਕ ਹੋਰ ਵੀ ਆਉਂਦੀ ਹੈ ਨਾ ਜੀ, ਫਿਰ ਕਹਿਣਗੇ ਵੀ ਆਹੀ ਤਾਂ ਲੁਕੋ ਕੇ ਰੱਖਿਆ ਹੋਇਆ। ਹਾਂਜੀ, ਇਹ ਕੀ ਹੈ ਨਾ ਜੀ, ਇਹ ਜਿਹੜੇ ਪੁਜਾਰੀਵਾਦ ਪੈਦਾ ਹੋ ਜਾਂਦਾ। ਹਾਂਜੀ, ਆਪਾਂ ਪਹਿਲਾਂ ਵੀ ਕਈ ਵਾਰੀ ਵਿਚਾਰ ਕੀਤੀ ਹੈ ਵੀ ਜਿਹੜੀ ਸਿੱਖਿਆਵਾਂ ਹੁੰਦੀਆਂ ਨੇ, ਇਹ ਸਿੱਖਿਆਵਾਂ ਕਿਸੇ ਧਰਮ ਦਾ ਧੁਰਾ ਨਹੀਂ ਹੁੰਦੀਆਂ, ਕਿਸੇ ਧੜੇ ਦਾ ਧੁਰਾ ਨਹੀਂ ਹੁੰਦੀਆਂ, ਇਹ ਵਿਸ਼ਵ ਵਿਆਪੀ ਹੁੰਦੀਆਂ ਨੇ, ਸਾਰੇ ਸੰਸਾਰ 'ਤੇ ਸਿੱਖਿਆ ਕੰਮ ਕਰਦੀ ਹੁੰਦੀ ਹੈ। ਲੇਕਿਨ ਉਹ ਸਿੱਖਿਆ ਨੂੰ ਅਸਿੱਖਿਆ 'ਚ ਬਦਲਦੇ ਨੇ, ਲੋਕਾਂ ਨੂੰ ਭਰਮਾਂ 'ਚ ਪਾਉਂਦੇ ਨੇ। ਜੇ ਉਹ ਭਰਮਾਂ 'ਚ ਪਾਉਣਗੇ ਲੋਕ, ਤਾਂਹੀਓ ਉਹਨਾਂ ਦੀ ਪੂਜਾ ਕਰਨਗੇ, ਉਹ ਪੁਜਾਰੀ ਬਣਨਗੇ, ਉਹਨਾਂ ਨੂੰ ਵਿਹਲੇ ਬੈਠਿਆਂ ਨੂੰ ਖਾਣ ਨੂੰ ਮਿਲੂਗਾ। ਜਦਕਿ ਕਰਤੇ ਨੇ ਤਾਂ ਕਿਰਤ ਦਿੱਤੀ ਹੈ ਆਪਾਂ ਨੂੰ, ਇਹ ਸ੍ਰਿਸ਼ਟੀ ਉਹਦੀ ਕਿਰਤ ਹੈ। ਇੱਥੇ ਕੋਈ ਵੀ ਬੰਦਾ ਜਿਹੜਾ ਆ ਕੇ ਭਰਮ ਪਾਉਂਦਾ ਸਾਰਿਆਂ ਨਾਲੋਂ ਵੱਡਾ ਦੁਖੀ ਹੈ, ਸਭ ਤੋਂ ਵੱਡਾ ਪਖੰਡੀ ਹੈ। ਇੱਥੋਂ ਤੱਕ ਵੀ ਹੈ ਵੀ ਉਹ ਬੰਦੇ ਨੂੰ ਤਾਂ ਨਰਕ ਵੀ ਨਹੀਂ ਓਟਦਾ, ਉਹਨੂੰ ਬਹੁਤ ਦੁੱਖ ਝੱਲਣੇ ਪੈਂਦੇ ਨੇ। ਆਹ ਦੇਖਦੇ ਹਾਂ ਹੁਣ ਜਿਹੜੇ ਇਹੋ ਜਿਹੇ ਹੁੰਦੇ ਨੇ ਉਹ ਕਿੰਨੇ ਕਿੰਨੇ ਰੋਗ ਗ੍ਰਸਤ ਹੁੰਦੇ ਨੇ। ਜਿਹੜਾ ਮਿਹਨਤਕਸ਼ ਹੈ ਉਹਦਾ ਪਤਾ ਵੀ ਨਹੀਂ ਲੱਗਦਾ ਵੀ ਕਦੋਂ ਉਹਦੀ ਮ੍ਰਿਤਯੂ ਹੋ ਜਾਂਦੀ ਹੈ, ਕੋਈ ਸ਼ੱਕ ਨਹੀਂ ਹੈਂਜੀ। ਸੋ ਫਿਰ ਇਹ ਜਿਹੜੇ ਹੁਣ ਪਖੰਡ ਇੰਨੇ ਪੈਦਾ ਕੀਤੇ ਹੋਏ ਨੇ ਸਾਰੇ ਦੇ ਸਾਰੇ, ਉਹਨਾਂ ਲੋਕਾਂ ਨੇ ਕੀਤੇ ਹੋਏ ਨੇ ਜਿਹੜੇ ਸੱਚ ਨੂੰ ਜਾਣਦੇ ਹੀ ਨਹੀਂ ਹੈਗੇ। ਹਾਂ, ਸੱਚ ਵਾਲੇ ਪਾਸੇ ਚੱਲੇ ਨਹੀਂ ਹੈਗੇ, ਸੱਚ ਵਾਲੇ ਪਾਸੇ ਜਾਣਦੇ ਤੁਰਦੇ ਹੀ ਨਹੀਂ ਹੈਗੇ, ਕਿਉਂਕਿ ਫਿਰ ਉਹਨਾਂ ਦਾ ਜਿਹੜਾ ਰੁਜ਼ਗਾਰ ਹੈ ਉਹ ਮਰ ਜਾਂਦਾ ਹੈ। ਹੈਂਜੀ, ਕਿਸੇ ਦੇਖੋ ਉਮਰ ਦੇ ਹਿਸਾਬ ਨਾਲ ਇੱਕ ਜਾਣਾ ਉਹ ਗੱਲ ਵੱਖਰੀ ਹੈ ਨਾ, ਉਹਦਾ ਪਹਿਲਾਂ ਗੱਲ ਫਾਈਨਲੀ ਹੈ ਵੀ ਜਿਹੜੀ ਚੀਜ਼ ਪੈਦਾ ਹੋਈ ਹੈ ਉਹਨੇ ਖਤਮ ਹੋਣਾ। ਪਰ ਕੁਛ ਚੀਜ਼ਾਂ ਇਹ ਦੇਖਦੇ ਨੇ ਜੀ, ਆਪਾਂ ਸਾਡੀਆਂ ਆਪਣੀਆਂ ਗਲਤੀਆਂ ਨਾਲ ਵੱਡੇ ਵੱਡੇ ਹਾਦਸੇ ਹੋ ਜਾਂਦੇ ਨੇ। ਹਾਂਜੀ, ਪਰ ਉਹ ਲਿਆ ਕੇ ਜਿਹੜਾ ਸਾਡਾ ਪੁਜਾਰੀ ਢਾਂਚਾ ਉੱਥੇ ਖੜਾ ਕਰਦਾ ਵੀ ਇੱਥੇ ਲਿਖੀ ਸੀ,
ਹਾਂਜੀ, ਇਹ ਲਿਖਤਕਾਰ ਆ ਜਿਹੜੇ ਲਿਖਣ ਹਾਰੇ ਨੇ, ਇਹ ਕੀ ਆਹੀ ਚੱਕਰ ਸਾਡੇ ਦਿਮਾਗ ਦੇ ਵਿੱਚ ਘੁੰਮਦਾ? ਇਹ ਵੈਸੇ ਤਾਂ ਇੰਟਰਸਟਿੰਗ ਜੀ ਇੱਕ ਕਹਾਣੀ ਆ। ਹਾਂਜੀ, ਚਾਈਨਾ ਨੇ ਕੋਈ ਬੰਦਾ ਭੇਜਿਆ ਇੰਡੀਆ। ਹਾਂਜੀ, ਕਹਿੰਦਾ ਵੀ ਉੱਥੇ ਰੱਬ ਸੁਣਦੇ ਆ ਵੀ ਰੱਬ ਦਾ ਵੱਸ ਹੈ। ਹਾਂਜੀ, ਜਾਂ ਦੇਖ ਕੇ ਆ। ਹਾਂਜੀ, ਕਿੱਥੇ ਕੁ ਰਹਿੰਦਾ ਜੀ? ਉਹ ਇੱਧਰ ਆਇਆ, ਬੱਸ 'ਚ ਸਫ਼ਰ ਕਰ ਰਿਹਾ, ਤਾਂ ਉਹ ਡਰਾਈਵਰ ਹੈ ਜਿਹੜਾ, ਉਹ ਕਦੇ ਇੱਧਰ ਦੇਖਦਾ, ਕਦੇ ਪਿੱਛੇ ਮੁੜ ਕੇ ਦੇਖਦਾ, ਕਦੇ ਕਿਵੇਂ ਕਦੇ ਗਾਉਣ ਲੱਗ ਜਾਂਦਾ, ਗਾਣੇ ਸੁਣਨ ਲੱਗ ਜਾਂਦਾ। ਜਦੋਂ ਕੋਈ ਸੁੰਦਰ ਲੜਕੀ ਚੜ੍ਹਦੀ ਹੈ ਉਸੇ 'ਚ ਹੀ ਨਿਗਾਹ ਕੱਢ ਲੈਂਦਾ। ਉਹ ਸਾਰਾ ਕੁਛ ਦੇਖ ਕੇ ਇੱਥੋਂ ਜਦੋਂ ਵਾਪਸ ਗਿਆ, ਕਹਿੰਦੇ ਕਿਉਂ ਵੀ ਰੱਬ ਦੇਖਿਆ? ਕਹਿੰਦਾ ਹਾਂਜੀ ਦੇਖਿਆ। ਕਹਿੰਦੇ ਫਿਰ ਕਹੇ ਜਾ? ਕਹਿੰਦਾ ਅਣਗਹਿਲੀ ਹੈ, ਹੋਰ ਕੁਛ ਨਹੀਂ। ਉਹ ਲੋਕ ਕਹਿੰਦਾ ਐਂ ਐਂ ਝਾਕੀ ਜਾਂਦੇ ਰਹਿੰਦੇ ਨੇ। ਮੈਂ ਤਾਂ ਇਹੀ ਕਹੂੰਗਾ ਵੀ ਭਾਈ ਜਿਹੜਾ ਕੁਛ ਹੋ ਰਿਹਾ ਹਿੰਦੁਸਤਾਨ 'ਚ, ਰੱਬ ਦੇ ਆਸਰੀ ਹੋ ਰਿਹਾ। ਰੱਬ ਦੇ ਆਸਰੀ ਹੋ ਰਿਹਾ ਜੀ, ਕਿਉਂਕਿ ਲਿਆ ਕੇ ਸਾਰੀਆਂ ਵਿਚਾਰੇ ਦੇ ਉਹ ਜਦੋਂ ਸਾਰਾ ਕੁਛ ਹੀ ਸਿੱਟ ਦਿੰਦੇ ਨੇ, ਉਸੇ 'ਤੇ ਹੀ ਲਿਆ ਕੇ ਸਿੱਟ ਦੇਣਗੇ। ਆਪਦੇ 'ਤੇ ਤਾਂ ਕਸੂਰ ਨਹੀਂ ਕੱਢਣਾ। ਕਦੇ ਕਾਣੀ ਆਪਦੇ ਆਪ ਨੂੰ ਕਾਣਾ ਕਹਿੰਦੀ, ਕਾਣੀ ਕਹਿੰਦੀ ਆ। ਉਹਨਾਂ ਨੇ ਤਾਂ ਦੂਸਰਿਆਂ ਨੂੰ ਕਹਿਣਾ ਤੈਨੂੰ ਯਾਰ ਇੱਕ ਅੱਖ ਨਾਲ ਹੀ ਦਿਖਦਾ, ਦਿਖਦਾ ਹੁੰਦਾ ਉਸ ਨੂੰ। ਹੈਂਜੀ, ਹੁਣ ਨਾਮਦੇਵ ਜੀ ਕਹਿੰਦੇ ਨੇ ਹਿੰਦੂ ਅੰਨਾ ਤੁਰਕੂ ਕਾਣਾ, ਦੋਹਾਂ 'ਤੇ ਹੈ ਗਿਆਨੀ ਸਿਆਣਾ। ਜਿਹੜਿਆਂ ਲੋਕਾਂ ਨੇ ਰਾਮ ਚੰਦਰ ਨੂੰ ਭਗਵਾਨ ਦਾ ਰੂਪ ਦਿੱਤਾ, ਨਾਮਦੇਵ ਜੀ ਕਹਿੰਦੇ ਪਾਂਡੇ ਤੁਮਰਾ ਰਾਮ ਚੰਦਰ ਸੋਪੀ ਦੇਖਿਆ ਥਾ, ਰਾਵਣ ਸੇਤੀ ਸਰਬਰ ਹੋਈ ਗਰ ਕੀ ਜੋ ਇਹ ਗੁਆਈ ਥੀ। ਸ਼ਿਵ ਜੀ ਨੂੰ ਵੀ ਉਸਨੇ ਕਿਹਾ ਤੁਮਰਾ ਮਹਾਦੇਵ ਸ਼ਿਵ ਧੌਲੇ ਬਲਦ ਪਏ ਆਇਆ ਥਾ, ਜਿਸ ਕਰ ਰੋਟੀ ਖਾਈ ਉਸੇ ਕਾ ਲੜਕਾ ਮਾਰਿਆ ਥਾ। ਫਿਰ ਗਾਇਤਰੀ ਬਾਰੇ ਕਹਿੰਦਾ ਪਾਂਡੇ ਨੂੰ, ਪਾਂਡੇ ਤੁਮਰੀ ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਲੈ ਕੇ ਠੈਂਗਾ ਟੰਗੜੀ ਤੋਰੀ ਲਾਂਗਤ ਲਾਂਗਤ ਆਤੀ ਥੀ। ਉਹ ਕਹਿੰਦੇ ਵੀ ਸਾਰੇ ਕੁਛ ਦੇਖ ਲਏ, ਉਹ ਵੀ ਗਏ ਨੇ। ਕਿਸੇ ਨੇ ਪਹਿਲਾਂ ਤਾਂ ਇਹ ਨਹੀਂ ਦੱਸਿਆ ਵੀ ਰਾਮ ਚੰਦਰ ਕਿਸੇ ਨਦੀ 'ਚ ਡੁੱਬ ਕੇ ਮਰੂਗਾ, ਕਿਸੇ ਨੇ ਇਹ ਨਹੀਂ ਦੱਸਿਆ ਵੀ ਕ੍ਰਿਸ਼ਨ ਜਿਹੜਾ ਭਗਵਾਨ ਸੀ ਜਾਂ ਕੋਈ ਉਸਨੂੰ ਮੰਨਦੇ ਨੇ ਹੁਣ ਵੀ ਮੰਨਦੇ ਨੇ, ਕਿਸੇ ਨੇ ਇਹ ਨਹੀਂ ਕਿਹਾ ਵੀ ਭਾਈ ਉਹ ਉੱਥੇ ਤੀਰ ਖਾ ਕੇ ਮਰੂਗਾ। ਹੁਣ ਇਹਦੇ 'ਚ ਧਰਮ ਜੀ ਸੋਚਣ ਵਾਲੀ ਗੱਲ ਇੱਕ ਹੋਰ ਹੈ। ਹਾਂਜੀ, ਵੀ ਜਦੋਂ ਦੋ ਧਿਰਾਂ ਦੀ ਲੜਾਈ ਹੁੰਦੀ ਹੈ, ਹਰ ਇੱਕ ਧਿਰ ਇੱਕ ਦੂਸਰੇ ਨੂੰ ਮਾਰਨ ਵਾਸਤੇ ਆਪਦੇ ਜਸੂਸ ਛੱਡਦੀ ਹੈ। ਬਿਲਕੁਲ ਜੀ, ਉਹ ਜਸੂਸ ਨੇ ਜਦੋਂ ਉਹਨਾਂ ਦਾ ਦੌਰ ਲੱਗਦਾ ਹੈ, ਉਹ ਉਸਦੀ ਮ੍ਰਿਤੂ ਕਰ ਦਿੰਦੇ ਨੇ। ਨਹੀਂ ਉਹਨਾਂ ਚਿਰ ਉਹ ਜੇ ਹੁਣ ਉਹਨਾਂ ਨੂੰ ਆਖੇ ਵੀ ਜੀ ਉਹ ਤਾਂ ਸਮਾ ਗਿਆ, ਅਸਲੀ ਸੱਚ ਤਾਂ ਨਹੀਂ ਦੱਸਦਾ ਕੋਈ ਵੀ ਸੱਚ ਕੀ ਹੈ। ਇਹ ਜਿੰਨੀਆਂ ਕਥਾਵਾਂ ਵਾਰਤਾਂ ਨੇ ਸਾਰੀਆਂ ਜਾਂ ਸਾਰੀਆਂ ਬਾਅਦ ਦੇ ਵਿੱਚ ਲਿਖੀਆਂ ਜਾਂਦੀਆਂ ਨੇ, ਜਦੋਂ ਘਟਨਾਵਾਂ ਘਟ ਜਾਂਦੀਆਂ ਨੇ ਉਦੋਂ ਇਹ ਸਾਰਾ ਕੁਛ ਲਿਖਿਆ ਜਾਂਦਾ। ਉਹਦੇ ਵਿੱਚ ਕਿਸੇ ਨੂੰ ਮਰਜ਼ੀ ਮਨਾ ਲਓ, ਮੰਨਣ ਦੀ ਗੱਲ ਹੈ। ਹੁਣ ਇੱਕ ਦਿਨ ਮੈਂ ਇੱਕ ਅੰਗਰੇਜ਼ ਦੀ ਕਿਤਾਬ ਪੜ੍ਹਦਾ ਸੀਗਾ, ਉਹ ਕਹਿੰਦਾ ਵੀ ਮੈਂ ਕਹਿੰਦਾ ਇਹਨਾਂ ਚੀਜ਼ਾਂ ਨੂੰ ਮੰਨਦਾ। ਉਹਨੇ ਕਾਰਨ ਲਿਖਿਆ, ਕਹਿੰਦਾ ਵੀ ਇੱਕ ਦਿਨ ਮੈਂ ਇੱਕ ਟ੍ਰੇਨ 'ਚ ਜਾ ਰਿਹਾ ਸੀ ਜੀ, ਤਾਂ ਟ੍ਰੇਨ 'ਚ ਜਾ ਰਿਹਾ ਸੀ, ਉਸ ਦਾ ਹਾਦਸਾ ਹੋ ਗਿਆ, ਮੈਂ ਉਹਦੇ 'ਚ ਬਚ ਗਿਆ, ਬਚਿਆ ਹੋਇਆ। ਕਹਿੰਦਾ ਕੁਛ ਅਰਸੇ ਬਾਅਦ ਫਿਰ ਕਹਿੰਦਾ ਮੈਂ ਇੱਕ ਟ੍ਰੇਨ 'ਚ ਜਾਣਾ ਸੀ,
ਲੇਕਿਨ ਕਹਿੰਦੇ ਸੀ ਵੀ ਉਹਦਾ ਹਾਦਸਾ ਹੋਊਗਾ ਪਰ ਹੋਇਆ ਨਹੀਂ। ਉਹ ਕਹਿੰਦਾ ਇਹਦਾ ਮਤਲਬ ਉਦੋਂ ਮੈਂ ਬਚਣਾ ਸੀ, ਮੇਰੀ ਭਾਗ ਸੀਗੇ, ਮੇਰੀ ਕਿਸਮਤ ਸੀ, ਮੈਂ ਬਚਣਾ ਸੀ। ਫਿਰ ਐਂ ਤਾਂ ਜੇ ਕਿਸਮਤਾਂ ਹੁੰਦੀਆਂ ਫਿਰ ਤਾਂ ਕੋਈ ਮਰਦਾ ਹੀ ਨਾ, ਫਿਰ ਤਾਂ ਸਾਰੀ ਇਹ ਗੁਰੂ ਨਾਨਕ ਦੇਵ ਜੀ ਦੀ ਉਹ ਜਿਹੜੀ ਇੱਕੋ ਹੀ ਪੰਕਤੀ ਹੈ, ਲੇਖਾ ਇੱਕੋ ਆਵੋ ਜਾਹੋ, ਫਿਰ ਤਾਂ ਸਾਰੀ ਅਟਲ ਹੋ ਜਾਂਦੇ, ਸਾਰੀ ਗਤੀਆਂ ਆਪਦੀ ਦੁਰਗਤੀ ਨਾ ਕਰਾਉਂਦੇ, ਸਾਰੀ ਮਤਲਬ ਰੁੜਦੇ ਨਾ ਜਾਂ ਕੋਈ ਹੋਰ ਨਾ ਹੁੰਦਾ, ਸਾਰੀ ਆਪਦਾ ਭਾਗਾਂ ਦੇ ਸਿਰ 'ਤੇ ਉਹ ਕਰ ਲੈਂਦੇ। ਜਦੋਂ ਹੁਣ ਆਪਾਂ ਸ਼ਲੋਕ 'ਚ ਪੜ੍ਹਦੇ ਹਾਂ ਵੀ ਜਿੰਨੀ ਨਾਮ ਧਿਆਇਆ ਗਏ ਮੁਸ਼ੱਕਤ, ਮੁਸ਼ੱਕਤ ਕਹਿੰਦੇ ਨੇ ਮਿਹਨਤ ਨੂੰ, ਸਖ਼ਤ ਮਿਹਨਤ ਨੂੰ, ਗਏ ਮੁਸ਼ੱਕਤ ਘਾਲ ਨਾਨਕ ਤੇ ਮੁੱਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਲੋਕਾਂ ਦੇ ਮੁੱਖ ਉਜਲ ਹੁੰਦੇ ਨੇ ਜਿਹੜੇ ਮਤਲਬ ਮੁਸ਼ੱਕਤ ਕਰਦੇ ਨੇ। ਆ ਹੁਣ ਜਿਹੜਾ ਆਪਾਂ ਸੁੱਖ ਭੋਗਦੇ ਹਾਂ ਗੱਡੀਆਂ ਦਾ, ਮੋਟਰਾਂ ਸਾਈਕਲਾਂ ਦਾ, ਕੈਮਰੇ ਚੋਰ ਫੜਦੇ ਨੇ, ਹੈਂਜੀ, ਆਪਾਂ ਕਿੰਨੀਆਂ ਕੁ ਰਾਖੀਆਂ ਰੱਖਾਂਗੇ, ਜਾਂ ਆਪਣੇ ਜਿਹੜੇ ਜਾਨਵਰ ਰੱਖੇ ਹੁੰਦੇ ਨੇ ਰਾਖੀ ਵਾਸਤੇ, ਉਹਨਾਂ ਨੂੰ ਵੀ ਨੀਂਦ ਆਉਂਦੀ ਆ, ਲੇਕਿਨ ਕੈਮਰਾ ਸਾਰੀ ਰਾਤ ਜਾਗਦਾ। ਇਹ ਸੁੱਖ ਕਿੱਥੋਂ ਭੋਗਦੇ ਜੇ ਉਹ ਇੰਨੀ ਮੁਸ਼ੱਕਤ ਨਾ ਕਰਦੇ? ਬਿਲਕੁਲ, ਦੁਨੀਆ ਉਹੀ ਪੱਥਰ ਯੁੱਗ 'ਚ। ਹੁਣ ਇੱਥੇ ਸਿਸਟਮ ਇਹ ਹੋ ਜਾਂਦਾ ਹੈ ਵੀ ਜਿਹੜਾ ਆਪਣੇ ਦੇਸ਼ ਦਾ ਕਲਚਰ ਹੈ, ਹਾਂਜੀ, ਇਹ ਕੀ ਹੈ, ਇਹ ਬਰਮਾ ਵਿਸ਼ਨੂੰ ਮਹੇਸ਼ ਦਾ ਬਣਿਆ ਬਣਾਇਆ ਇੱਕ ਸਿਸਟਮ ਹੈ। ਕਹਿੰਦੇ ਵੀ ਉਹਨਾਂ ਨੇ ਇਹ ਬਣਾਤਾ, ਇਹਨਾਂ ਦਾ ਤਾਂ ਪੱਥਰ ਯੁੱਗ ਹੀ ਨਹੀਂ ਕਿਤੇ, ਉਦੋਂ ਦੇ ਵੇਦ ਲਿਖੇ ਹੋਏ, ਜਦੋਂ ਦੇ ਸਾਇੰਸਦਾਨ ਕਹਿੰਦੇ ਨੇ ਵੀ ਪੱਥਰ ਯੁੱਗ ਚੱਲਦਾ ਸੀ, ਫਿਰ ਇਹਨਾਂ ਦਾ ਪੱਥਰ ਯੁੱਗ ਤਾਂ ਹੈ ਹੀ ਨਹੀਂ। ਮਤਲਬ ਇਹ ਤਾਂ ਸਾਰੇ ਪਰੋੜ ਤਾਂ ਹੀ ਦਿਖਦੀ ਆ ਵੀ ਸਾਰੇ ਪਰੋੜ ਹੋਏ ਨੇ, ਇਹ ਐਡੇ ਐਡੇ ਵਿਦਵਾਨ ਹੋ ਗਏ ਨੇ, ਚਾਰ ਵੇਦ ਲਿਖੇ ਨੇ, ਫਿਰ ਸ਼ੁਰੂਆਤ ਕਿੱਥੋਂ ਹੋਈ? ਉਹ ਕਹਿੰਦੇ ਨੇ ਐਵੋਲਿਊਸ਼ਨ ਥਿਊਰੀ ਹੈ। ਐਵੋਲਿਊਸ਼ਨ ਦਾ ਮਤਲਬ ਹੁੰਦਾ ਸਟੈਪ ਬਾਈ ਸਟੈਪ। ਸਾਹਿਬ ਮੇਰਾ ਨੀਤ ਨਵਾਂ, ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਵੀ ਮੇਰਾ ਸਾਹਿਬ ਹੈ ਜਿਹੜਾ ਉਹ ਨਿੱਤੀ ਨਵਾਂ। ਕੀ ਬੁੱਝੋਗੇ ਤੁਸੀਂ, ਹਰ ਪਲ ਬਦਲਦਾ। ਵਿਗਿਆਨੀ ਵੀ ਕਹਿੰਦੇ ਨੇ ਵੀ ਜਿਹੜੇ ਨੂੰ ਅੱਜ ਅਸੀਂ ਨੇ ਸੱਚ ਕਰਾਰ ਦੇ ਤਾਂ ਕੱਲ੍ਹ ਨੂੰ ਹੋ ਸਕਦਾ ਵੀ ਉਹ ਝੂਠ ਹੋ ਜੇ। ਹਾਂਜੀ, ਸਮੇਂ ਦੇ ਹਿਸਾਬ ਨਾਲ ਹਰ ਚੀਜ਼ ਅਪਡੇਟ ਹੁੰਦੀ ਹੈ ਨਾ, ਉਹ ਅਪਡੇਟ ਹੁੰਦੀ ਹੈ। ਉਹ ਕਦੇ ਕੋਈ ਚੀਜ਼ ਨੂੰ ਲੈਂਦੇ ਨੇ, ਕਦੇ ਕਿਸੇ ਚੀਜ਼ ਨੂੰ ਲੈਂਦੇ ਨੇ, ਲੇਕਿਨ ਆਖਰੀ ਸੱਚ ਤੱਕ ਅਜੇ ਵੀ ਨਹੀਂ, ਉਹ ਉਪੜੇ ਨਹੀਂ ਹੈਗੇ। ਓੜਕ ਓੜਕ ਭਾਲ ਥੱਕੇ, ਥੱਕ ਜਾਣਗੇ, ਅੰਤ ਕੋਈ ਨਹੀਂ। ਲੇਕਿਨ ਇਹ ਜਿਹੜੀ ਸੱਚਾਈ ਹੈ ਮੌਤ ਦੀ ਅਤੇ ਜਨਮ ਦੀ, ਇਹਦਾ ਤਾਂ ਉਸੇ ਨੂੰ ਹੀ ਪਤਾ ਹੈ ਜਿਹੜੇ ਨੇ ਇਹ ਰਚਨਾ ਰਚੀ ਹੈ। ਹੈਂਜੀ, ਬਾਕੀ ਤਾਂ ਐਵੇਂ ਹੀ ਪਖੰਡ ਨੇ ਵੀ ਫਲਾਣੇ ਦੀ ਇੱਥੇ ਲਿਖੀ ਹੋਈ ਸੀ ਜੀ, ਉਹਦੀ ਐਂ ਲਿਖੀ ਹੋਈ ਸੀ ਜੀ। ਇਹ ਕੀ ਹੈ, ਇਹ ਸਿਰਫ ਇੱਕ ਸਾਈਕੀ ਦੀ ਗੱਲ ਹੈ ਜੀ, ਸਾਈਕੋਲੋਜੀ ਦੀ ਗੱਲ ਹੈ, ਮਾਨਸਿਕਤਾ ਦੀ ਗੱਲ ਹੈ। ਜਦੋਂ ਬੰਦਾ ਕਿਸੇ ਅੱਤ ਦੁੱਖ ਦੇ ਵਿੱਚ ਹੁੰਦਾ, ਉਹ ਕਿਸੇ ਨਾ ਕਿਤੋਂ ਸਹਾਰਾ ਭਾਲਦਾ ਜੀ, ਵੀ ਮੇਰਾ ਜਿਹੜਾ ਦੁੱਖ ਹੈ ਉਹ ਅੰਦਰੋਂ ਖਤਮ ਹੋ ਜੇ। ਹਾਂਜੀ, ਉਸ ਦੁੱਖ ਨੂੰ ਖਤਮ ਕਰਨ ਵਾਸਤੇ ਜਿਹੜੇ ਸੂਝਵਾਨ ਵਿਅਕਤੀ ਸੀਗੇ, ਉਹਨਾਂ ਨੇ ਸਮਝ ਲਓ ਵੀ ਇਹੋ ਜਿਹੀਆਂ ਘਾੜਤਾਂ ਇਹ ਘੜੀਆਂ ਤਾਂ ਉਹਦਾ ਮਨ ਠੀਕ ਕਰਨ ਵਾਸਤੇ ਜੀ, ਲੇਕਿਨ ਉਸ ਤੋਂ ਵੱਧ ਭਰਮਾਂ 'ਚ ਪੈ ਕੇ ਲੋਕ ਉਹਨੂੰ ਸੱਚ ਮੰਨ ਲਿਆ ਜੀ, ਉਸ ਨੂੰ ਉਹਦਾ ਗਲਤ ਇਸਤੇਮਾਲ ਹੋ ਗਿਆ, ਅਣਹੋਣੀ ਤਾਂ ਕੋਈ ਹੈ ਹੀ ਨਹੀਂ। ਹੈਂਜੀ, ਜੇ ਆਪਾਂ ਅਣਹੋਣੀ ਕਹੀਏ ਕਿਸੇ ਨੂੰ ਫਿਰ ਤਾਂ ਗਲਤ ਗੱਲ ਹੈ, ਇਹ ਤਾਂ ਹੋਣੀ ਹੈ। ਕਿਉਂਕਿ ਬਾਅਦ ਦੇ ਵਿੱਚ ਇੱਕ ਉਹੀ ਫਿਰ ਗੱਲ ਫਿਰ ਆ ਗਈ ਨਾ ਜੀ, ਫਿਰ ਆ ਕੇ ਇੱਥੇ ਗੱਲ ਖੜ ਜਾਂਦੀ ਹੈ ਵੀ ਇਹ ਤਾਂ ਭਾਣਾ ਹੀ ਸਾਨੂੰ ਮੰਨਣਾ ਹੀ ਪੈਣਾ।
ਇਹ ਜਿਹੜਾ ਭਾਵੇਂ ਸਾਰੇ ਭਾਸ਼ਾਵਾਂ ਦਾ ਰੋਲ ਹੈ। ਹੁਣ ਪੱਥਰ ਯੁੱਗ ਦੇ ਵਿੱਚ ਮੈਂ ਤਾਂ ਇੱਕ ਚੀਜ਼ ਸੋਚਦਾ ਵੀ ਉਦੋਂ ਬੌਧਿਕ ਤਾਂ ਹੈ ਹੀ ਨਹੀਂ ਸੀ, ਲੋਕ ਆਵਾਮ ਸੀ ਜਿਹੜਾ, ਮਤਲਬ ਜੀਵ ਜੰਤ ਤੇ ਮਨੁੱਖ ਸੀ ਉਹ ਇੱਕ ਜਿਵੇਂ ਆਪਾਂ ਮੂਰਤੀਆਂ ਕਹਿ ਲਈਏ, ਤੁਰੀਆਂ ਫਿਰਦੀਆਂ ਮੂਰਤੀਆਂ ਸੀਗੀਆਂ। ਨਾ ਉਹਨਾਂ ਕੋਲ ਭਾਸ਼ਾ ਸੀ, ਨਾ ਉਹਨਾਂ ਕੋਲ ਭਾਵਨਾਵਾਂ ਥੀਆਂ, ਨਾ ਹੀ ਕੁਛ ਹੋਰ ਸੀ। ਉਹ ਹੁਣ ਜਦੋਂ ਸ੍ਰਿਸ਼ਟੀ ਬਣੀ ਸਟੈਪ ਬਾਈ ਸਟੈਪ ਐਵੋਲਿਊਸ਼ਨ ਦੇ ਹਿਸਾਬ ਨਾਲ ਇਹਦਾ ਦਿਮਾਗ ਸੀ ਜਿਹੜਾ ਮਨੁੱਖ ਦਾ ਉਹ ਵੱਡਾ ਹੋਣਾ ਸ਼ੁਰੂ ਹੋਇਆ। ਆਦਿ ਕਾਲ ਤੋਂ ਜੇ ਦੇਖੀਏ ਇਹ ਸਾਰੇ ਸ੍ਰਿਸ਼ਟੀ ਦੇ ਵਿੱਚ ਜਿੰਨੇ ਜੀਵ ਜੰਤੂ ਨੇ ਸਾਰਿਆਂ 'ਚ 5 senses ਨੇ, 5 senses ਨੇ, ਕਾਮ ਕ੍ਰੋਧ ਲੋਭ ਅਹੰਕਾਰ, ਇਹ ਹਰੇਕ ਜੀਵ 'ਚ। ਲੇਕਿਨ ਜਦੋਂ ਬੁੱਧੀ ਬੰਦੇ ਦੀ ਉਜਾਗਰ ਹੋ ਗਈ, ਇਹਦਾ ਦਿਮਾਗ ਵਧਣਾ ਸ਼ੁਰੂ ਹੋ ਗਿਆ, ਇਹਨੂੰ ਇੱਕ ਵੱਧ ਸੈਂਸ, ਮਤਲਬ ਸੈਂਸ ਹੋਰ ਮਿਲ ਗਈ, ਉਹ ਹੈ ਕ੍ਰੀਏਟਿਵ। ਕਿਸੇ ਚੀਜ਼ ਨੂੰ ਕ੍ਰੀਏਟ ਕਰਨਾ। ਹੁਣ ਜੇ ਆਪਾਂ ਸੋਚੀਏ ਵੀ ਕਰਤਾ ਹੈ ਜਿਹੜਾ, ਉਹ ਵੀ ਕ੍ਰੀਏਟਿਵ ਹੈ, ਸਾਰੀ ਚੀਜ਼ ਉਸਨੇ ਪੈਦਾ ਕੀਤੀ ਹੈ। ਉੱਧਰੋਂ ਹੁਣ ਇਹ ਵੀ ਕ੍ਰੀਏਟਿਵ ਹੋ ਗਿਆ, ਜਦੋਂ ਇਸ ਦੇ ਅੰਦਰ ਸੈਂਸ ਆ ਗਈ ਕ੍ਰੀਏਟਿਵ ਬਣ ਗਿਆ। ਹੁਣ ਉਸ ਤੋਂ ਵੀ ਅੱਗੇ ਚੱਲੀਏ ਜੇ ਆਪਾਂ, ਜਿਹੜੀ ਬੌਧਿਕਤਾ ਆਪਣੀ ਹੁਣ ਹੈ ਵਧਣੀ ਸ਼ੁਰੂ ਹੋਈ ਹੈ, ਇਹ ਕੋਈ 70,000 ਸਾਲ ਤੋਂ ਸ਼ੁਰੂ ਹੋਇਆ ਸਿਸਟਮ। ਇਹਦੀ ਬੁੱਧੀ ਵਿਕਸਿਤ ਹੋਣ ਲੱਗ ਗਈ, ਜਿਵੇਂ ਹੁਣ ਕੋਈ ਬੇਲ ਹੈ, ਬੇਲ ਜੰਮਦੀ ਨੂੰ ਤਾਂ ਕੋਈ ਪਤਾ ਨਹੀਂ ਹੁੰਦਾ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ, ਹੈਂਜੀ, ਲੇਕਿਨ ਉਹਦੇ ਵਿੱਚ ਸੈਂਸ ਹੁੰਦੀ ਹੈ, ਇਹ ਉੱਧਰ ਨੂੰ ਹੀ ਵੱਧਦੀ ਹੈ ਜਿੱਧਰ ਨੂੰ ਇਸਨੂੰ ਸਹਾਰਾ ਮਿਲਦਾ ਚੜ੍ਹਨ ਵਾਸਤੇ ਵੀ ਮੈਂ ਇੱਧਰ ਚੜ੍ਹ ਜੂੰਗੀ। ਹੁਣ ਉਦੋਂ ਬਾਅਦ ਉਹਦੇ ਫਲ ਲੱਗਣੇ ਸ਼ੁਰੂ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਮਨੁੱਖ ਦੀ ਜਿਹੜਾ ਹੋਰ ਤਾਂ ਇਹਦੇ ਕੀ ਸੀ, ਬੌਧਿਕਤਾ ਨੂੰ ਫਲ ਲੱਗਣੇ ਸ਼ੁਰੂ ਹੋ ਗਏ, ਬੁੱਧੀ ਵਿਕਸਿਤ ਹੋਣ ਲੱਗ ਗਈ। ਉਹਦੇ ਹਿਸਾਬ ਨਾਲ ਜਿਹੜਾ ਉਹ ਪੱਥਰ ਯੁੱਗ ਸੀਗਾ, ਉਹਦੇ 'ਚੋਂ ਨਿਕਲ ਕੇ ਇਹ ਸਟੈਪ ਬਾਈ ਸਟੈਪ ਸਟੈਪ ਬਾਈ ਸਟੈਪ ਅੱਜ ਦੇ ਯੁੱਗ ਤੱਕ ਪਹੁੰਚ ਗਿਆ। ਹੈਂਜੀ, ਹੁਣ ਇਹਦੇ 'ਚ ਲਾ ਲਓ ਵੀ ਤੁਸੀਂ ਅਣਹੋਣੀ ਕਿਹੜੀ ਹੈ ਜਾਂ ਭਾਣਾ ਕਿਹੜਾ, ਕਿਸੇ ਨੂੰ ਕੋਈ ਗਿਆਨ ਨਹੀਂ ਹੈਗਾ। ਆ ਹੁਣ ਜੇ ਭਾਣਾ ਆਪਾਂ ਆਖੀਏ, ਹੀਰੋਸ਼ੀਮਾ ਨਾਗਾਸਾਕੀ ਜਪਾਨ 'ਤੇ ਇਹਨਾਂ ਨੇ ਐਟਮ ਬੰਬ ਸਿੱਟਿਆ, ਵਿਗਿਆਨ ਨੇ ਉਹ ਵਿਨਾਸ਼ ਕਰਤਾ, ਇਹਨੂੰ ਕਿਹਦਾ ਭਾਣਾ ਕਹੋਗੇ ਤੁਸੀਂ? ਇਹ ਤਾਂ ਮਨੁੱਖੀ ਭਾਣਾ ਹੋ ਗਿਆ, ਰੱਬ ਦਾ ਭਾਣਾ ਤਾਂ ਕੋਈ ਨਾ ਹੋਇਆ। ਭੁਲੇਖਾ ਤਾਂ ਇਸ ਚੀਜ਼ ਦਾ ਨਾ ਜੀ, ਹੁਣ ਜਿਹੜੀਆਂ ਗੱਲਾਂ ਆਪਾਂ ਸੁਣਦੇ ਹਾਂ ਵੀ ਅਸੀਂ ਤੁਹਾਡੇ ਤੋਂ ਹੀ ਇਹ ਕਿਉਂ ਪੁੱਛਣਾ ਚਾਹੁੰਦੇ ਹਾਂ ਕਿਉਂਕਿ ਤੁਹਾਨੂੰ ਗੁਰਮਤ ਬਾਰੇ ਗਿਆਨ ਬਹੁਤ ਹੈ ਜੀ, ਕਿ ਇਹ ਜਿਹੜੀਆਂ ਇਹ ਹੁੰਦਾ ਵੀ ਉਹ ਤਾਂ ਬੈਠੇ ਕੋਈ ਲਿਖ ਰਿਹਾ, ਉਹ ਉੱਥੋਂ ਭੇਜਦਾ ਅਤੇ ਫਿਰ ਜਿਵੇਂ ਉਹ ਕਹਿੰਦਾ ਉਵੇਂ ਹੁੰਦਾ, ਆਹ ਲਿਖਤ ਆ ਗਈ ਜੀ, ਇੱਥੋਂ ਐਂ ਹੋ ਗਿਆ ਜੀ, ਇਹ ਸਾਡਾ ਅਸਲ 'ਚ ਘੁੰਡੀ ਹੋਈ ਹੈ ਜੀ। ਹਾਂਜੀ, ਹੁਣ ਗੁਰੂ ਨਾਨਕ ਦੇਵ ਜੀ ਨੇ ਲਿਖਿਆ ਹੋਇਆ, ਕਾਗਜ਼ ਕਲਮ ਨਾ ਲਿਖਣ ਹਾਰ, ਮੰਨੇ ਕਾ ਬਹਿ ਕਰਨ ਵਿਚਾਰ, ਵੀ ਨਾ ਤਾਂ ਕਿਤੇ ਕਾਗਜ਼ ਹੈ ਕੋਈ, ਨਾ ਹੀ ਕੋਈ ਕਲਮ ਹੈ, ਵਿਚਾਰ ਨੇ, ਵਿਚਾਰਾਂ ਦੇ ਵਿੱਚ ਦੁਨੀਆ ਪੈ ਜਾਂਦੀ ਹੈ, ਕਿਸੇ ਦੇ ਵਿਚਾਰ ਕਿਸੇ ਨਾਲ ਨਹੀਂ ਮਿਲਦੇ। ਹੈਂਜੀ, ਅਲੱਗ ਅਲੱਗ ਨੇ ਸਭ ਦੇ ਵਿਚਾਰ, ਉਹ ਹੁਣ ਇੱਕ ਦੂਸਰੇ ਨੂੰ ਡੋਮੀਨੇਟ ਕਰਨ ਅਤੇ ਦੱਬਣ 'ਤੇ ਲੱਗੇ ਹੋਏ ਨੇ। ਉਹ ਕਹਿੰਦਾ ਵੀ ਅਸੀਂ ਵਿਕਸਿਤ ਹੈ, ਸਾਡਾ ਪੁਰਾਤਨ ਜਿਹੜਾ ਵਿਰਸਾ ਉਹ ਵਿਕਸਿਤ ਸੀਗਾ ਸਾਡੇ, ਦੇਖੋ ਬਰਮਾ ਵਿਸ਼ਨੂੰ ਮਹੇਸ਼ ਨੇ ਕਿੰਨਾ ਕੁਛ ਕਰਿਆ, ਉਦੋਂ ਬਾਅਦ ਪੁਰਾਣਾ ਆ ਗਿਆ,
ਜਿਹੜੇ ਦੂਸਰੇ ਨੇ ਵਿਗਿਆਨੀ ਨੇ ਉਹ ਕਹਿੰਦੇ ਨੇ ਵੀ ਤੁਹਾਡੇ ਵਿਰਸਿਆਂ ਨੂੰ ਕੀ ਕਰੀਏ, ਉਹਨਾਂ ਦਾ ਸਬੂਤ ਕੋਈ ਨਹੀਂ, ਅਸੀਂ ਤੁਹਾਨੂੰ ਸਬੂਤ ਦਿੰਦੇ ਹਾਂ। ਸੱਚ ਤਾਂ ਸਬੂਤ 'ਤੇ ਹੀ ਨਿਬੜੂ। ਬਿਲਕੁਲ ਜੀ, ਸਬੂਤ ਤੋਂ ਬਿਨਾਂ ਦਾ ਅਣਦੇਖੀ ਚੀਜ਼ ਨੂੰ ਆਪਾਂ ਕਿਵੇਂ ਕਹਿ ਦਾਂਗੇ? ਬਿਲਕੁਲ ਜੀ, ਹੈਂਜੀ। ਉਹ ਹੁਣ ਲਿਖਤ ਕੀ ਹੈ, ਜਿਹੜੀ ਲਿਖਤ ਹੈਗੀ ਆ, ਮਨ ਕੀ ਪੱਥਰੀ ਬਾਅਦ 'ਚ ਸੁੱਖਾਂ ਹੀ ਸੁੱਖ ਹੋਈ। ਬਾਬਾ ਜੀ ਕਹਿੰਦੇ ਨੇ ਤੂੰ ਆਪਣੇ ਮਨ ਦੀ ਪੱਥਰੀ ਬਾਅਦ 'ਚ ਲੈ, ਇਹੀ ਹੈ ਸਾਰਾ ਕੁਛ ਤੇਰੀ ਲਿਖਤ ਹੈ ਜਿਹੜੀ ਜੀ, ਹੋਰ ਕਿਤੇ ਨਹੀਂ ਲਿਖੀ ਹੋਈ। ਜਿਹੇ ਜੇ ਤੂੰ ਕਰਮ ਕਰੇਗਾ ਉਹੋ ਜਿਹਾ ਫਲ ਭੋਗੀ ਜਾਵੇਂਗਾ। ਜੇ ਹੁਣ ਕਿਸੇ ਦੇ ਆਪਾਂ ਡਾਂਗ ਮਾਰਾਂਗੇ, ਥੱਪੜ ਮਾਰਾਂਗੇ, ਉਹ ਕੀ ਆਪਾਂ ਨੂੰ ਗੱਲ ਨਾਲ ਲਾਊਗਾ, ਇਹ ਕਰਮ ਹੀ ਹੋ ਗਿਆ। ਹੁਣ ਇਹ ਜਿਹੜਾ ਕਹਿ ਰਹੇ ਨੇ ਵੀ ਇਹ ਬੰਦੇ ਨੂੰ ਤਾਂ ਜੀ ਕਰਮ ਦੇ ਹਿਸਾਬ ਨਾਲ ਅਗਲੀ ਜੂਨੀ ਮਿਲਦੀ ਹੈ, ਆਹੀ ਮੈਂ ਪੁੱਛਣਾ ਸੀ ਹੁਣ। ਹਾਂ ਵੀ ਅਗਲੀ ਜੂਨੀ ਮਿਲਦੀ ਹੈ, ਫਿਰ ਜਦੋਂ ਸ੍ਰਿਸ਼ਟੀ ਬਣੀ ਹੈ ਉਦੋਂ ਮਨੁੱਖ ਨੇ ਕਿਹੜੇ ਕਰਮ ਕਰੇ ਸੀ? ਇੱਕ ਬਹੁਤ ਵੱਡਾ ਸਵਾਲ ਹੈ ਇਹ। ਬਿਲਕੁਲ ਜੀ, ਵੀ ਇਹਦਾ ਕੋਈ ਜਵਾਬ ਤਾਂ ਦੇਵੇ। ਵੀ ਜਦੋਂ ਇੱਥੇ ਬੰਦਾ ਆਇਆ ਪੈਰ ਧਰਿਆ, ਉਦੋਂ ਪਹਿਲਾਂ ਉਹਨੇ ਕਿਹੜੇ ਕਰਮ ਕਰਤੇ ਤੇ ਵੀ ਉਹਨੂੰ ਮਨੁੱਖ ਦੀ ਜੂਨੀ ਦੇਤੀ? ਬਿਲਕੁਲ ਜੀ, ਕੋਈ ਇੱਥੇ ਅਣਆਈ ਮੌਤ ਮਰ ਗਿਆ, ਕੋਈ ਕਿਸੇ ਖਤਰਨਾਕ ਬਿਮਾਰੀ ਨਾਲ ਜੂਝ ਰਿਹਾ, ਤਾਂ ਫਿਰ ਉੱਥੇ ਵੀ ਇਹੀ ਗੱਲ ਕਹੀ ਜਾਂਦੀ ਹੈ ਕੋਈ ਪਿਛਲੇ ਕਰਮਾਂ ਦਾ ਜਿਹੜਾ ਇਹਨੂੰ ਵੱਟਾ ਲੱਗਿਆ ਹੈ, ਵੱਟਾ ਲੱਗਿਆ। ਉੱਥੇ ਹੀ ਮੈਂ ਤੁਹਾਨੂੰ ਇਹੀ ਗੱਲ ਦੱਸਦਾ ਨਾ ਵੀ ਜਦੋਂ ਇਸਨੇ ਕੋਈ ਕਰਮ ਕਰਿਆ ਹੀ ਨਹੀਂ ਸੀ, ਅਜੇ ਕਿਸੇ ਨੂੰ ਪਤਾ ਹੀ ਨਹੀਂ ਸੀ, ਜੰਗਲਾਂ 'ਚ ਫਿਰਦਾ ਸੀ, ਆਸ ਮਿੱਟੀਆਂ ਖਾਂਦਾ ਸੀ, ਹੋਰ ਸਾਰੇ ਕਰਮ ਜਿਹੜੇ ਸੀਗੇ ਹੋ ਰਹੇ ਸੀ, ਫਿਰ ਉਹ ਇਹਦਾ ਮਤਲਬ ਉਹ ਵੀ ਉਸੇ ਦੇ ਕਰਮਾਂ 'ਚ ਲਿਖੇ ਹੋਏ ਤੇ ਪਹਿਲਾਂ ਕਿਹੜੇ ਕਰਮ ਕਰੇ ਸੀ ਵੀ ਭਾਈ ਤਾਂ ਪਸ਼ੂਆਂ ਦੀ ਜੂਨੀ ਜਿਉਣਾ ਹੈ? ਹੈਂਜੀ, ਅੱਜ ਵੀ ਜਿਉ ਰਹੇ ਨੇ ਲੋਕ ਬਹੁਤੇ, ਅੱਜ ਜਿਹੜੇ ਜੀ ਰਹੇ ਨੇ ਲੋਕ ਪਸ਼ੂਆਂ ਦੇ ਜੀਵਨ ਵਾਂਗੂ ਹੀ ਜੀ ਰਹੇ ਨੇ। ਉਹਨਾਂ ਨੇ ਕਿਹੜੀਆਂ ਪਹਿਲਾਂ ਫਿਰ ਗਲਤ ਕੰਮ ਕੀਤੇ ਸੀ ਵੀ ਭਾਈ ਉਹਨਾਂ ਨੂੰ ਇਹ ਸਜ਼ਾ ਮਿਲ ਗਈ? ਹੈਂਜੀ, ਕਿਸੇ ਨੂੰ ਕਿਸੇ ਕਹਿ ਦਿੰਦੇ ਨੇ ਵੀ ਇਹ ਰਾਜਾ ਸੀ ਜੀ, ਇਸਨੇ ਐਂ ਕਰਿਆ, ਇਸਦੀ ਉਹਨੂੰ ਉਹ ਮਿਲਦੀ ਹੈ। ਕਿਸੇ ਸੇਠ ਨੂੰ ਕਹਿ ਦਿੰਦੇ ਨੇ ਇਸਨੇ ਮਾੜੇ ਕਰਮ ਕਰੇ ਤੇ ਜੀ ਉਸਨੂੰ ਆਹ ਮਿਲ ਗਿਆ। ਹੁਣ ਰਤਨ ਟਾਟਾ ਕਿੱਡਾ ਦੁਨੀਆ ਦਾ ਸਾਰਿਆਂ ਨਾਲੋਂ ਵੱਡਾ ਦਾਨੀ ਬੰਦਾ ਸੀਗਾ ਜੀ। ਬਿਲਕੁਲ ਜੀ, ਹੈਗਾ ਸੀ ਨਹੀਂ, ਕਿੰਨੀ ਉਹਨੇ ਲੋਕਾਂ ਦੀ ਸੇਵਾ ਕੀਤੀ ਹੈ, ਕਿੰਨਿਆਂ ਨੂੰ ਜੀਵਨ ਜਿਉ ਦਿੱਤਾ ਉਸਨੇ। ਹਾਂਜੀ, ਲੇਕਿਨ ਮਰਿਆ ਤਾਂ ਉਹ ਵੀ, ਹੈਂਜੀ, ਮਰਿਆ ਤਾਂ ਉਹ ਵੀ, ਲੇਕਿਨ ਉਹ ਜਿਉਂਦਾ ਹੈ ਅਜੇ ਵੀ, ਲੋਕਾਂ ਦੇ ਮਨਾਂ 'ਚ ਵਸਿਆ ਹੋਇਆ। ਬਿਲਕੁਲ, ਚੰਗਾ ਕੰਮ ਕਰਕੇ, ਚੰਗੇ ਕੰਮ ਕਰੇ ਨੇ। ਜਿਹੜਾ ਕੋਈ ਚੰਗੇ ਕਰਮ ਕਰਦਾ ਹੈ ਉਸਨੂੰ ਉਹੀ ਜਿਹਾ ਇਨਾਮ ਮਿਲ ਜਾਂਦਾ, ਇੱਥੇ ਹੀ ਮਿਲਦਾ। ਉਹ ਇੱਕ ਨਰਕ ਜਿਹੀ ਹੈ, ਸੁਰਗ ਜਹਾਂ ਇਸਕੇ ਸੁਭਾਅ ਜਾਣਾ ਕਹਾਂ। ਨਰਕ ਵੀ ਇੱਥੇ ਹੈ, ਸਵਰਗ ਵੀ ਇੱਥੇ ਹੈ, ਲਿਖਤ ਵੀ ਆਪਾਂ ਇੱਥੇ ਕਰਦੇ ਹਾਂ, ਭੋਗਦੇ ਵੀ ਆਪਾਂ ਇੱਥੇ, ਹੋਰ ਕਿਤੇ ਕੋਈ ਲਿਖਤ ਨਹੀਂ। ਧਰਮ ਜੀ ਇਹ ਸਾਰੇ ਵਹਿਮ ਨੇ, ਕਿਸਮਤ ਤੁਹਾਡੇ ਹੱਥਾਂ 'ਚ ਹੈ ਜੀ। ਬਿਲਕੁਲ, ਤੁਹਾਡੇ ਹੱਥਾਂ 'ਚ। ਇੱਕ ਉਹ ਪੁਰਾਣੇ ਉਸਦੀ ਕਹਾਣੀ ਆਉਂਦੀ ਹੈ, ਇੱਕ ਬੰਦਾ ਇੱਕ ਜੋਤਸ਼ੀ ਨੂੰ ਪੁੱਛਣ ਲੱਗਿਆ, ਕਹਿੰਦਾ ਵੀ ਮੈਂ ਰਾਜਾ ਬਣਨਾ ਜੀ। ਜੋਤਸ਼ੀ ਕਹਿੰਦਾ ਤੇਰਾ ਹੱਥ ਦਿਖਾ। ਹੱਥ ਫੜ ਕੇ ਕਹਿੰਦਾ ਤੇਰੇ ਤਾਂ ਲਕੀਰ ਹੀ ਨਹੀਂ ਰਾਜੇ ਵਾਲੀ। ਕਹਿੰਦਾ ਮੈਨੂੰ ਦੱਸ ਤਾਂ ਦੇ ਕਿੱਥੇ ਜੀ ਹੁੰਦੀ ਹੈ। ਕਹਿੰਦਾ ਇੱਥੋਂ ਦੀ ਐਂ ਹੁੰਦੀ ਹੈ। ਉਹਦੇ ਕੋਲ ਚਾਕੂ ਸੀਗਾ, ਚਾਕੂ ਕੱਢਿਆ, ਐਂ ਚੀਰਾ ਦੇ ਲਿਆ। ਕਹਿੰਦਾ ਹੁਣ ਦੱਸ। ਕਹਿੰਦਾ ਹੁਣ ਜ਼ਰੂਰ ਬਣੇਗਾ। ਇਹ ਗੱਲ ਸਾਰੀ ਦ੍ਰਿੜਤਾ ਦੀ ਹੈ।
ਤੁਸੀਂ ਕਿੰਨੇ ਕੁ ਦ੍ਰਿੜ ਹੋ ਆਪਣੇ ਕਰਮ 'ਤੇ। ਹੁਣ ਤੁਸੀਂ ਆਪਣੇ ਵਾਲਾ ਬਾਗ ਤਾਂ ਦੇਖਿਆ ਹੀ ਹੈ। ਹਾਂਜੀ, ਅੰਬਾਂ ਦਾ ਬਾਗ ਆ। ਹਾਂ, ਇੱਕ ਸਾਲ ਕਰਦਾ ਬੰਦਾ, ਦੋ ਸਾਲ ਕਰਦਾ, ਤਿੰਨ ਸਾਲ ਕਰਦਾ, ਆਖਰ ਨੂੰ ਛੱਡ ਦਿੰਦਾ, ਕਹਿੰਦਾ ਛੱਡ ਮਨਾ ਕੀ ਲੈਣਾ ਹੈ। ਲੇਕਿਨ ਜਿਹੜਾ ਦ੍ਰਿੜ ਹੈ ਉਹ ਕਰ ਲੈਂਦਾ ਸਾਰਾ ਕੁਛ, ਪੱਕੇ ਇਰਾਦੇ ਵਾਲੇ ਕਰ ਜਾਂਦੇ, ਪੱਕੇ ਇਰਾਦੇ ਵਾਲੇ ਕਰਦੇ ਨੇ। ਜੇ ਹੁਣ ਇਹ ਆਖੇ ਵੀ ਆਹ ਪੱਤਾ ਨਹੀਂ ਹਲਦਾ, ਕਹਿੰਦੇ ਨੇ ਹਵਾ ਤੋਂ ਬਿਨਾਂ, ਜੇ ਹੁਣ ਸਾਇੰਸਦਾਨਾਂ ਨੇ ਸਾਰੇ ਦੇ ਸਾਰੇ ਪੱਤੇ ਹੱਲਣ ਲਾਉਂਦੇ ਨੇ ਜਦੋਂ ਛੱਡਦੇ ਨੇ ਹਵਾ ਆਪਦੇ, ਉਹ ਛੱਡਦੇ ਨੇ, ਸਾਰੀ ਦੀਆਂ ਸਾਰੀਆਂ ਚੀਜ਼ਾਂ ਹਿੱਲਣ ਲੱਗ ਜਾਂਦੀਆਂ ਨੇ। ਇਹ ਫਿਰ ਇਹ ਕਾਹਦੀ ਉਸ ਨਾਲ ਕਲਾ ਨਾਲ ਉਹ ਹੁੰਦੇ ਨੇ। ਹੁਣ ਆਹੀ ਦੇਖ ਲਓ, ਆਪਾਂ ਕਿੱਡੇ ਕਿੱਡੇ ਦਰੱਖਤ ਦੇਖਦੇ ਹੁੰਦੇ ਤੇ, ਹੁਣ ਉਹ ਗ੍ਰਾਫਟਿੰਗ ਕਰਕੇ ਕਲਮਾਂ ਕਰਕੇ ਉਹਨਾਂ ਨੇ ਛੋਟੇ ਛੋਟੇ ਜਿਹੇ ਕਰਤੇ। ਬਿਲਕੁਲ ਜੀ, ਜੋੜਤੇ ਇੱਕ ਦੂਸਰੇ ਨਾਲ ਗਲਾ। ਜੇ ਹੁਣ ਕਹਿੰਦੇ ਨੇ ਲੋਕ ਵੀ ਗਲਾ ਵੱਢ ਕੇ ਕਿਵੇਂ ਜੁੜ ਜੂਗਾ, ਲੈ ਹੁਣ ਤੁਸੀਂ ਦੇਖ ਲਓ ਵੀ ਕਿਸੇ ਰੁੱਖ ਦਾ ਉੱਪਰੋਂ ਟੂਸਾ ਵੱਢ ਕੇ ਥੱਲਿਓਂ ਜੜ, ਜਿਹੜੀ ਜੜ ਖੜੀ ਹੈ ਉਹਦੇ ਨਾਲ ਜੋੜ ਦੇਣਾ, ਇਹ ਗਲਾ ਜੋੜਨ ਵਾਲੀ ਹੀ ਗੱਲ ਹੋਊਗੀ। ਹਾਂਜੀ, ਦੋ ਤਿੰਨ ਤਿੰਨ ਗੱਲਾਂ ਆਉਂਦੇ ਨੇ ਜੀ। ਹਾਂਜੀ, ਇੱਕ ਅਸੀਂ ਦੇਖਿਆ ਸ਼ਾਇਦ ਲੁਧਿਆਣੇ ਸੀਗਾ, ਕਿਸੇ ਵਕੀਲ ਦੇ ਘਰੇ ਗਏ ਸੀ। ਹਾਂਜੀ ਹਾਂ, ਉਹਦੇ ਇੱਕ ਉਹਦੇ ਉੱਤੇ ਪੌਦੇ ਦੇ ਉੱਤੇ ਤਿੰਨ ਤਰ੍ਹਾਂ ਦਾ ਲਾਇਆ ਜੀ। ਮੈਂ ਕਹਿੰਦਾ ਇੱਕ ਕਲਮ ਇੱਧਰ ਚਾੜਦੀ, ਕਿੱਧਰ ਚਾੜਦੀ, ਤਿੰਨ ਤਰ੍ਹਾਂ ਦਾ ਫਰੂਟ। ਤੁਸੀਂ ਤਿੰਨ ਤਰ੍ਹਾਂ ਯੂਪੀ 'ਚ ਵਗ ਜਾਓ, ਜਿਹੜਾ ਮਲੀਹਾ ਆਪਣੇ ਦੁਸ਼ਹਿਰੀ ਅੰਬ ਗਿਣਦੇ, ਉਹਦਾ ਜਿਹੜਾ ਕਾਢੂ ਹੈ ਮੁਸਲਮਾਨ ਹੈ, ਉਹਨੇ ਇੱਕ ਅੰਬ 'ਤੇ 300 ਕਿਸਮ ਦੇ ਅੰਬ ਚੜ੍ਹਾਏ ਹੋਏ ਨੇ, 300 ਕਿਸਮ ਦੇ। ਉਹ ਕਿਵੇਂ? ਬੁੱਧੀ ਨਾਲ, ਹੱਥਾਂ ਦੀ ਮਿਹਨਤ ਨਾਲ। ਜੇ ਉਹਨੂੰ ਲਿਆ ਕੇ ਆਪਾਂ ਉਰੇ ਲਾ ਦਈਏ, ਉਹਦੀ ਪੂਜਾ ਹੋਣ ਲੱਗ ਜਾਏਗੀ, ਪੂਜਾ ਹੋਣ ਲੱਗ ਜੂਗੀ। ਆਹ ਦੇਖਦਾ ਮੈਂ, ਲਹਿਰੇ ਜਦੋਂ ਜਾਂਦੇ ਹਾਂ, ਕਰਾਵਾਂ ਤਾਂ ਬੰਦੇ ਦੀ ਮਿਹਨਤ। ਹਾਂਜੀ, ਲਹਿਰੇ ਜਾਂਦੇ ਹਾਂ, ਜਦੋਂ ਉਹ ਰਸਤੇ 'ਚ ਇੱਕ ਦਰਖਤ ਦੇ ਜਿਹਦੇ ਆਲੇ ਦੁਆਲੇ ਲਾਲ ਜੀ ਚੁੰਨੀ ਬੰਨਤੀ, ਦੋ ਕਿੱਟਾਈਆਂ ਲਾਤੀਆਂ, ਲੋਕ ਉੱਥੇ ਉਹ ਉੱਥੇ। ਇਹ ਜਾਣੀ ਇਹਦੀ ਜਿਹੜੀ ਅਸਲ ਦੇ ਵਿੱਚ ਵਜ੍ਹਾ ਇਹ ਹੈ, ਆਪਾਂ ਇਸ ਨੂੰ ਅਨਪੜ੍ਹਤਾ ਵੀ ਨਹੀਂ ਕਹਿ ਸਕਦੇ, ਕਿਉਂਕਿ ਦੇਖਿਆ ਵੀ ਜਿਹੜੇ ਬੜੇ ਬੜੇ ਪੜ੍ਹੇ ਲਿਖੇ ਲੋਕ ਉਹ ਵੀ ਇਸ ਦੁਬਧਾ 'ਚੋਂ ਨਹੀਂ ਨਿਕਲ ਰਹੇ ਹੈ। ਇਹਦੀਆਂ ਜੜ੍ਹਾਂ ਉਹਨਾਂ ਲੋਕਾਂ ਨੇ ਇੰਨੀਆਂ ਡੂੰਘੀਆਂ ਕਰਤੀਆਂ ਵੀ ਐਂ ਨਹੀਂ ਪਤਾ ਵੀ ਇਸ ਨੂੰ ਕਿੰਨੀਆਂ ਸਦੀਆਂ ਹੋਰ ਲੱਗਣਗੀਆਂ ਅਜੇ ਉੱਥੇ ਤੱਕ ਪਹੁੰਚਣ ਨੂੰ, ਸੱਚ ਤੱਕ ਪਹੁੰਚਣ ਨੂੰ। ਬਿਲਕੁਲ, ਵਿਚਾਰਨ ਦੀ ਜਗ੍ਹਾ 'ਤੇ ਬਸ ਦੋ ਗੱਲਾਂ ਕਹਿ ਕੇ ਮਿੱਟੀ ਪਾ ਦਊਗਾ, ਅੱਗੇ ਲੰਘ ਜਾਓ, ਬਸ ਬਸ ਨਿਬੜ ਗਿਆ ਜੀ। ਹਾਂ ਜੀ, ਹੈ ਜੀ, ਉਹ ਹੁਣ ਵਿਚਾਰ ਹੈ ਜਿਹੜਾ ਕਾਗਜ਼ ਕਲਮ ਨਾਲ ਲਿਖਣਾ, ਕੋਈ ਉਸ ਕੀ ਕਰਾਂਗੇ ਉੱਥੇ, ਆਪਾਂ ਕਿਹਨੂੰ ਕਿਹਨੂੰ ਲਿਖਾਂਗੇ, ਕਿਹਦੀ ਕਿਹਦੀ ਮੌਤ ਕਿੱਥੇ ਲਿਖੀ ਹੋਈ ਆ, ਪਹਿਲਾਂ ਕੋਈ ਨਹੀਂ ਦੱਸਦਾ। ਕਿਉਂਕਿ ਦੇਖਿਆ ਜਾਵੇ ਨਾ, ਹੁਣ ਸਾਡਾ ਇੱਕੋ ਵਿਸ਼ਾ, ਸਾਡਾ ਸਾਡੇ ਸਮਾਜ ਦਾ ਇੱਕ ਲੈਣ 'ਤੇ ਚੱਲੇ ਹੋਏ ਹਾਂ। ਹਾਂਜੀ ਹਾਂ, ਕਿ ਸਾਡੇ ਪੰਜਾਬ 'ਚ, ਸਾਡੇ ਹਿੰਦੁਸਤਾਨ ਦੇ ਵਿੱਚ ਨਸ਼ਾ ਬਹੁਤ ਹੈ, ਕੋਈ ਸ਼ੱਕ ਨਹੀਂ ਇਹਦੇ 'ਚ ਹੈਗਾ, ਪਰ ਨਸ਼ਾ ਪੂਰੀ ਦੁਨੀਆ ਦੀ ਵੀ ਸਿਰ ਦਰਦ। ਹਾਂਜੀ, ਉਸ ਤੋਂ ਬਿਨਾਂ ਜਿਹੜੇ ਸਾਡੇ ਪਰਿਵਾਰਾਂ ਦੇ ਪਰਿਵਾਰ ਨੇ, ਜਿਹੜੇ ਟੱਬਰਾਂ ਦੇ ਡੱਬਰ ਆਪਾਂ ਸੜਕਾਂ ਦੇ ਵੱਡੇ ਵਿੱਚ ਉੱਤੇ ਵੱਡੇ ਐਕਸੀਡੈਂਟਾਂ ਨਾਲ ਲੰਘ ਜਾਂਦੇ ਨੇ, ਹਾਂਜੀ, ਕਿੰਨੀਆਂ ਖਤਰਨਾਕ ਬਿਮਾਰੀਆਂ ਨਾਲ ਲੋਕ ਜੂਝਣ ਲੱਗੇ, ਉਹ ਜੂਝਦੇ ਨੇ ਜੀ। ਉਹਨਾਂ ਵੱਲ ਤਾਂ ਕੋਈ ਧਿਆਨ ਨਹੀਂ, ਕਸੂਰ ਉੱਪਰਲੇ ਦਾ, ਉੱਪਰਲੇ ਦਾ ਕੀ ਕਸੂਰ ਹੈ, ਇਹ ਤਾਂ ਕਾਣੀ ਬੰਡ ਹੈ, ਹਾਕਮਾਂ ਦੀ ਕਾਣੀ ਬੰਡ ਹੈ। ਹੁਣ ਆਪਣੇ ਲਾ ਲਓ ਵੀ ਤੁਸੀਂ ਸਾਰਾ ਕੁਛ ਦੋ ਚਾਰ ਨੂੰ ਹੀ ਸੌਂਪਿਆ ਜਾ ਰਿਹਾ ਹੈ ਜੀ। ਜੇ ਚੀਜ਼ਾਂ ਖਤਮ ਹੋ ਜਾਣ, ਆਪ ਹੀ ਸਾਰੇ ਲੋਕ ਸੁਖੀ ਵਸਣ, ਕੋਈ ਸੜਕਾਂ 'ਤੇ ਕਾਹਨੂੰ ਸੌਵੇ। ਸਾਧਨ ਹੈਗੇ ਨੇ ਸਾਰੇ, ਇਹ ਨਹੀਂ ਵੀ ਸਾਧਨ ਨਹੀਂ ਹੈਗੇ, ਸਾਧਨ ਸਾਰੇ ਨੇ, ਲੇਕਿਨ ਉਹਨਾਂ ਸਾਧਨਾਂ 'ਤੇ ਗਲਬਾ ਪਾਇਆ ਹੋਇਆ ਹੈ ਜੀ।
ਉਹ ਪਖੰਡ ਕਰ ਕਰਕੇ ਲੋਕਾਂ ਨੇ ਆਹੀ ਭਰਮ ਭਾਗਾਂ ਦੇ ਕਿਸਮਤਾਂ ਦੇ ਚੱਕਰਾਂ 'ਚ ਪਰਾ ਲੱਭਤ ਦੇ ਚੱਕਰਾਂ 'ਚ ਪਾ ਪਾ ਕੇ ਦੁਨੀਆਂ ਨੂੰ ਮਤਲਬ ਇੱਕ ਕਿਸਮ ਦਾ ਵਿਨਾਸ਼ ਕੀਤਾ ਪਿਆ। ਬਿਲਕੁਲ ਨਾਸ਼ ਕਰਤਾ। ਬਿਲਕੁਲ ਜੀ, ਅਗਲੇ ਦੇ ਪਿਛਲੇ ਜਨਮ ਦੇ। ਹਾਂਜੀ, ਹੁਣ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਆਉਂਦਾ, ਖੋਜੀ ਵਿਕਸੈ ਵਾਦੀ ਵਿਨਸੈ। ਵੀ ਜਿਹੜਾ ਖੋਜੀ ਹੈ ਉਹ ਭਾਈ ਹਮੇਸ਼ਾ ਖੇੜੇ 'ਚ ਰਹਿੰਦਾ, ਵਿਗਾਸ 'ਚ ਰਹਿੰਦਾ, ਉਹਨੂੰ ਆਪਦੇ ਕੰਮ ਤੱਕ ਮਤਲਬ ਹੈ। ਬਿਲਕੁਲ। ਜਿਹੜਾ ਵਾਦੀ ਹੈ ਉਹ ਖੋਦੀ ਵਿਕਸੈ ਵਾਦੀ ਵਿਨਸੈ, ਉਹ ਇੱਕ ਨਾ ਇੱਕ ਦਿਨ ਜ਼ਰੂਰ ਟੁੱਟ ਜਾਂਦਾ। ਜਿਹੜਾ ਵਾਦੀ ਹੈ ਉਹਦਾ ਦਿਮਾਗ ਹੈ ਜਿਹੜਾ, ਉਹ ਇੱਕ ਨਾ ਇੱਕ ਦਿਨ ਜ਼ਰੂਰ ਚੱਕਰ ਆ ਜਾਊਗਾ ਵੀ ਭਾਈ ਮੈਂ ਤਾਂ ਹੁਣ ਤੱਕ ਸਾਰੇ ਗਲਤ ਕੰਮ ਕਰਦਾ ਰਿਹਾ। ਹੁਣ ਹੈ ਤਾਂ ਇਹ ਸਾਰੀ ਦੁਨੀਆ 'ਤੇ ਹੀ, ਜਿਵੇਂ ਹੁਣ ਪਰਾ ਲੱਭਦ ਹੈ, ਪਰਾ ਲੱਭਦ ਦਾ ਆਪਣੇ ਪਰਾ ਲੱਭਦ ਕਹਿੰਦੇ ਨੇ, ਇੰਗਲਿਸ਼ ਦੇ ਵਿੱਚ ਡੈਸਟੀਨੀ ਕਹਿੰਦੇ ਨੇ। ਮੇਰਾ ਭਰਾ ਜਰਮਨ 'ਚ ਰਹਿੰਦਾ, ਉਹਨੂੰ ਮੈਂ ਪੁੱਛਿਆ ਮੈਂ ਕਿਉਂ ਵੀ ਉੱਧਰ ਕਿਵੇਂ ਜਿਹਾ ਸਿਸਟਮ, ਉਹ ਕਹਿੰਦਾ ਭਾਜੀ ਸਾਰਾ ਕੁਛ ਇਸੇ ਤਰ੍ਹਾਂ ਹੀ, ਜਾਦੂ ਟੂਣੇ ਲੱਕੇ ਤੁਕੇ ਵਹਿਮ ਭਰਮ ਸਾਰਾ ਕੁਛ ਹੀ। ਇਹਦਾ ਮਤਲਬ ਮਨੁੱਖ ਦੇ ਵਿੱਚ ਇਹ ਇੱਕ ਕਿਸਮ ਦੀ ਪ੍ਰਵਿਰਤੀ ਹੀ ਆ। ਜਿੰਨਾ ਚਿਰ ਇਸ ਨੂੰ ਸੂਝਵਾਨ ਲੋਕਾਂ ਦਾ ਮਤਲਬ ਕੋਈ ਸਮੂਹ ਇਕੱਠਾ ਹੋ ਕੇ ਇਸ ਨੂੰ ਬਦਲਣ ਦੀ ਚੇਸ਼ਟਾ ਨਹੀਂ ਕਰਦਾ, ਜਾਂ ਜਿਵੇਂ ਹੁਣ ਮਹਾਤੜ ਨੇ ਮੇਰੇ ਵਰਗਿਆਂ ਨੇ ਅੰਮ੍ਰਿਤ ਛੱਕ ਰੱਖਿਆ, ਜਿੰਨਾ ਚਿਰ ਮੈਂ ਇਸ ਨੂੰ ਲਾ ਕੇ ਪਰੇ ਨਹੀਂ ਕਰਕੇ ਦਿਖਾਉਂਦਾ ਵੀ ਲੈ ਭਾਈ ਹੁਣ ਦੱਸੋ ਮੇਰਾ ਕੀ ਨੁਕਸਾਨ ਹੋਇਆ। ਹੈਂਜੀ, ਇਹ ਤਾਂ ਆਖਰ ਨੂੰ ਕਿਸੇ ਨਾ ਕਿਸੇ ਦਿਨ ਤਾਂ ਇਹ ਦੁੱਖ ਸੁੱਖ ਸਹਿ ਕੇ ਹੀ ਸਾਰਾ ਕੁਛ ਕਰਨਾ ਪਊਗਾ। ਲੇਕਿਨ ਆਪਾਂ ਇੰਨੇ ਸਹਿਨਸ਼ੀਲ ਹੈ ਨਹੀਂ, ਟੁੱਟੇ ਹੋਏ ਲੋਕ ਨੇ, ਤੋੜੇ ਪਏ ਨੇ ਇੰਨੇ ਇੰਨੇ ਸਦੀਆਂ ਦੇ ਪਖੰਡਾਂ ਭਰਮਾਂ ਦੇ ਤੋੜੇ ਪਏ ਨੇ। ਸੱਚ ਮੰਨਣ ਦੀ ਗੱਲ ਤਾਂ ਦੂਰ ਹੈ, ਸੁਣਨਾ ਵੀ ਪਸੰਦ। ਜੇ ਸੁਣਨਾ ਉੱਥੇ ਗੱਲ ਆ ਜਾਂਦੀ ਹੈ ਜੀ, ਜਿਹੜਾ ਬੰਦਾ ਸੁਣਦਾ ਹੈ ਉਹ ਸਕਿੰਟਾਂ 'ਚ ਭੁੱਲ ਜਾਂਦਾ ਉਸਨੂੰ, ਕਿਉਂਕਿ ਉਹਦਾ ਦਿਮਾਗ ਆਪਣੇ ਪਾਸੇ ਲੱਗਿਆ ਹੁੰਦਾ, ਉਹ ਤਾਂ ਸੁਣਦਾ ਤਾਂ ਹੈ ਹੀ ਨਹੀਂ, ਉਹ ਤਾਂ ਇੱਕ ਕਿਸਮ ਦਾ ਟਾਈਮ ਪਾਸ ਕਰਦਾ। ਜਿਹੜੇ ਸੁਣਦੇ ਨੇ ਉਹ ਸਿੱਖ ਲੈਂਦੇ ਨੇ ਕੁਛ ਨਾ ਕੁਛ। ਬਿਲਕੁਲ, ਸਾਰਿਆਂ ਨਾਲੋਂ ਵੱਡੀ ਕਲਾ ਤਾਂ ਸੁਣਨ ਦੀ ਹੈ। ਪਹਿਲਾਂ ਸੁਣਨਾ, ਫਿਰ ਉਹਨੂੰ ਮੰਨਣਾ। ਮੰਨਣਾ ਹੈਂਜੀ, ਕਰਮ ਕਰਨਾ। ਹੁਣ ਆਪਾਂ ਨੇ ਉੱਦਣ ਲਿਖਿਆ ਹੀ ਸੀ ਵੀ ਕਰਮ ਤੋਂ ਬਿਨਾਂ ਅਖਰੀ ਗਿਆਨ ਤਾਂ ਕਥਣੀ ਹੈ। ਬਿਲਕੁਲ, ਵੀ ਕਰਮ ਹੀ ਨਹੀਂ ਆਉਣ। ਮੈਂ ਦੱਸਦਾ ਵੀ ਭਾਈ ਕਣਕ ਐਂ ਲਿਖਿਆ ਪਿਆ ਵੀ ਕਣਕ ਇਸ ਤਰ੍ਹਾਂ ਬੀਜੋ ਜਾਂ ਆਹ ਬੂਟੇ ਨੂੰ ਇਸ ਤਰ੍ਹਾਂ ਲਾਓ, ਫਲਾਣਾ ਕਰੋ, ਮੈਂ ਤਾਂ ਲਿਖ ਕੇ ਚਲਾ ਗਿਆ। ਲੇਕਿਨ ਜੇ ਉਹ 'ਤੇ ਕੋਈ ਕਰਮ ਹੀ ਨਹੀਂ ਕਰੂਗਾ ਫਿਰ ਉਹ ਹੋਊਗਾ ਤੁਹਾਨੂੰ? ਹੋਊਗਾ ਕਿਵੇਂ, ਹੋਊਗਾ ਕਿੱਥੋਂ? ਬਿਲਕੁਲ, ਕਰਮ ਜ਼ਰੂਰੀ ਹੈ। ਬਿਲਕੁਲ ਜੀ, ਬਿਲਕੁਲ ਹੈਂਜੀ ਜੀ। ਕਰਮ ਵਾਲੇ ਪਾਸੇ ਤੁਰਦੇ ਨਹੀਂ, ਪਖੰਡ ਵਾਲੇ ਪਾਸੇ ਤੁਰਦੇ ਨੇ ਵੀ ਸਾਨੂੰ ਵਿਹਲਿਆਂ ਬੈਠਿਆਂ ਨੂੰ ਖਾਣ ਨੂੰ ਮਿਲੀ ਜਾਵੇ, ਅੱਲਾ ਦੇਈ ਜਾਵੇ, ਅਸੀਂ ਖਾਈ ਜਾਈਏ। ਬਿਲਕੁਲ ਜੀ, ਬਿਲਕੁਲ ਹੈਂਜੀ, ਬਿਲਕੁਲ। ਇਹ ਇਹ ਸਿਸਟਮ 'ਤੇ ਦੁਨੀਆ ਖੜ ਗਈ, ਉਹ ਮੌਤ ਤੋਂ ਡਰਦੇ ਨੇ ਮੌਤ ਦਾ। ਉਹ ਜਿਵੇਂ ਆਚਾਰੀਆ ਰਜਨੀਸ਼ ਇੱਕ ਥਾਵੇਂ ਲਿਖਦਾ, ਕਹਿੰਦਾ ਵੀ ਜਿਹੜੀ ਚੀਜ਼ ਤੋਂ ਲੋਕ ਜ਼ਿਆਦਾ ਡਰਦੇ ਨੇ ਉਸੇ ਦਾ ਹੀ ਜ਼ਿਆਦਾ ਓਹੜ ਪੋਹੜ ਕਰਦੇ ਨੇ। ਆਪਣੇ ਭਾਰਤ ਦੇ ਵਿੱਚ ਕਾਮ ਨੂੰ ਬਦਨਾਮ ਕੀਤਾ ਹੋਇਆ ਹੈ, ਸੈਕਸ ਨੂੰ। ਹਾਂਜੀ, ਲੇਕਿਨ ਸਾਰਾ ਇੰਡੀਆ ਸੈਕਸ ਪਿੱਛੇ ਭੱਜਿਆ ਫਿਰੀ ਜਾਂਦਾ, ਮੁੱਢ ਤੋਂ ਹੀ ਲਾ ਲਓ ਤੁਸੀਂ। ਬਿਲਕੁਲ ਹੈਂਜੀ, ਜਦੋਂ ਦਾ ਇਹ ਕਹਿੰਦੇ ਨੇ ਵੀ ਸ੍ਰਿਸ਼ਟੀ ਪਰਮਾ ਵਿਸ਼ਨੂੰ ਮਹੇਸ਼ ਨੇ ਬਣਾਈ ਹੈ, ਉਦੋਂ ਦੀ ਕੀ ਹਾਲ ਹੋਏ ਹੋਏ ਨੇ। ਜਿਹੜੇ ਵੈਸਟਰਨ ਕੰਟਰੀਜ਼ ਨੇ
ਉਹ ਮੌਤ ਤੋਂ ਡਰਦੇ ਨੇ, ਉਹ ਮੌਤ ਦੀਆਂ ਖੋਜਾਂ ਖੋਜੀ ਜਾਂਦੇ ਨੇ, ਦੂਸਰਿਆਂ ਨੂੰ ਮਾਰਨ ਦੀਆਂ ਖੋਜਾਂ ਖੋਜੀ ਜਾਂਦੇ ਨੇ, ਵੀ ਅਸੀਂ ਹਥਿਆਰ ਬਣਾਈ ਜਾਂਦੇ ਨੇ, ਹੋਰ ਉਹ ਕਰੀ ਜਾਂਦੇ ਨੇ। ਬਿਲਕੁਲ ਜੀ, ਬਿਲਕੁਲ। ਸੋ ਇਹ ਜਿਹੜੀਆਂ ਭਾਵਨਾਵਾਂ ਨੇ ਨਾ ਜੀ, ਇਹੀ ਬੰਦੇ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ। ਜੇ ਆਪਾਂ ਇਹਨਾਂ ਗੱਲਾਂ ਦੇ ਪਿੱਛੇ ਨਾ ਪਈਏ, ਆਪਣਾ ਜੀਵਨ ਹੈ ਜਿਹੜਾ ਉਹ ਬਹੁਤ ਸੁਖੈਣਾ ਹੋ ਜਾਂਦਾ ਹੈ, ਸੌਖਾ ਹੋ ਜਾਂਦਾ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ, ਸਾਰਾ ਕੁਛ ਸਹੀ ਚੱਲੀ ਜਾਂਦਾ ਰਹਿੰਦਾ। ਦਿੱਕਤਾਂ ਉਹਦੀਆਂ ਆਉਂਦੀਆਂ ਨੇ ਜਦੋਂ ਆਪਾਂ ਗਲਤ ਰਾਹਾਂ 'ਤੇ ਪੈਂਦੇ ਹਾਂ ਜੀ। ਘਰਾਂ ਦੇ ਵਿੱਚ ਲੜਾਈਆਂ ਵੀ ਉਦੋਂ ਹੀ ਸ਼ੁਰੂ ਹੋ ਜਾਂਦੀਆਂ ਨੇ। ਇੱਕ ਤਾਂ ਕਹਿੰਦਾ ਵੀ ਤੁਸੀਂ ਨੇ ਉੱਥੇ ਮੱਥਾ ਨਹੀਂ ਟੇਕਣਾ, ਤੁਸੀਂ ਨੇ ਉੱਥੇ ਜਾਣਾ ਨਹੀਂ। ਦੂਸਰੇ ਕਹਿੰਦੇ ਨੇ ਤੂੰ ਕੌਣ ਹੈ, ਹਟਾਉਣ ਵਾਲੇ ਤਾਂ ਸਾਡੀ ਮਰਜ਼ੀ, ਅਸੀਂ ਤਾਂ ਜਾਵਾਂਗੇ। ਉਹ ਫਿਰ ਘਰ ਕਦੇ ਸੁਖੀ ਨਹੀਂ ਵੱਸਦਾ। ਇੱਕ ਘਰ ਇੱਕ ਪੂਰੇ ਦੇਸ਼ ਦੀ ਨਿਆਈ ਹੁੰਦਾ। ਜਿਹੜੇ ਦੇਸ਼ ਦੇ ਵਿੱਚ ਇਹੋ ਜਿਹੀਆਂ ਅਲਾਮਤਾਂ ਨੂੰ ਕਹਿ ਲਓ ਵੀ ਆਪ ਬੁਲਾਉਂਦੇ ਨੇ, ਉਹ ਦੇਸ਼ ਕਿਵੇਂ ਸੁਖੀ ਵਸੂਗਾ? ਉੱਥੇ ਤਾਂ ਝਗੜੇ ਝਾਂਜੇ ਲੁੱਟਾਂ ਖੋਹਾਂ ਫਿਰ ਹੁੰਦੀਆਂ ਹੀ ਰਹਿੰਦੀਆਂ। ਹਾਂਜੀ, ਜੇ ਹੁਣ ਸਾਰਿਆਂ ਨੂੰ ਕੰਮ ਕਰਨ ਸਾਰੇ, ਕਿੱਥੋਂ ਨਸ਼ੇ ਆਉਣਗੇ? ਕਿਸੇ ਦਾ ਦਿਲ ਹੀ ਨਹੀਂ ਮੰਨੂਗਾ ਬਿਲਕੁਲ ਵੀ ਮੈਂ ਨਸ਼ਾ ਕਰਾਂ। ਹਾਂਜੀ, ਉਹ ਆਪਦੇ ਕਰਮ 'ਚ ਲੱਗਿਆ ਰਹੂਗਾ, ਕੰਮ ਆਪਣੀਆਂ ਜ਼ਿੰਮੇਵਾਰੀਆਂ ਸਮਝੀਏ, ਜ਼ਿੰਮੇਵਾਰੀਆਂ ਸਮਝੂਗਾ ਵੀ ਜ਼ਿੰਮੇਵਾਰੀਆਂ ਨਾਲ ਸੜਕਾਂ 'ਤੇ ਚੱਲੀਏ, ਸੜਕੀ ਨਿਯਮ ਬੰਨਣਾ, ਹਾਂਜੀ ਇੱਦਾਂ ਦੀ ਚੀਜ਼ ਹੋਵੇ। ਨਿਯਮ ਤਾਂ ਸਾਰੇ ਬਣੇ ਹੋਏ ਨੇ, ਲੇਕਿਨ ਜਿਹੜੇ ਨਿਯਮਾਂ ਨੂੰ ਮੰਨ ਲੈਂਦੇ ਨੇ ਉਹ ਸੌਖੇ ਰਹਿੰਦੇ ਨੇ, ਉੱਧਰ ਐਕਸੀਡੈਂਟ ਨਹੀਂ ਹੁੰਦੇ। ਆਪਣੇ ਵਾਲੇ ਨਿਯਮਾਂ ਨੂੰ ਮੰਨਦੇ ਨਹੀਂ, ਪਰਮਾਤਮਾ ਦੇ ਭਾਣੇ 'ਤੇ ਚੱਲਦੇ ਨੇ, ਰੋਜ਼ਾਨਾ ਕਿੰਨੇ ਐਕਸੀਡੈਂਟ ਕਰਕੇ ਵਰਤਾਈ ਜਾਂਦੇ ਨੇ, ਰੋਜ਼ ਮਰ ਜਾਂਦੇ ਨੇ, ਕਹਿੰਦੇ ਨੇ ਜੀ ਉਹਦਾ ਹੁਕਮ ਸੀ। ਦੇਖੋ ਤੁਹਾਡੀ ਗੱਲ ਵਿਚਾਲੇ ਆ, ਮੇਰੇ ਯਾਦ ਆ ਗਿਆ, ਹੁਣ ਮੈਂ ਇੰਗਲੈਂਡ ਦਾ ਸਿਸਟਮ ਦੇਖਿਆ ਜੀ। ਹਾਂਜੀ, ਉਹ ਤੇ ਤਰਤੀਬ ਤੇ ਚੱਲਦੇ ਨੇ, ਉਹ ਜੋ ਕੁਛ ਉਹਨਾਂ ਨੂੰ ਦਿੱਤਾ ਹੋਇਆ। ਹਾਲਾਂਕਿ ਕਿਤੇ ਪੁਲਿਸ ਨਾ ਕਾਨੂੰਨ ਕੈਮਰੇ ਨੇ, ਉਹਨਾਂ ਦੇ ਆਪ ਦੀ ਕੈਮਰੇ ਨੇ ਅੰਦਰ ਲੱਗੇ ਵੀ ਜੇ ਆਪਾਂ ਗਲਤ ਜਾਵਾਂਗੇ ਮਾਰੇ ਜਾਵਾਂਗੇ। ਬੰਦੇ ਦੀ ਕਦਰ ਇੰਨੀ ਕਹਿਣਾ ਜੀ, ਹਰਕਤ ਛੜਕੀ ਆਵਾਜਾਈ ਦੇ ਵਧੀ ਦੇਖਿਆ ਜਾਵੇ ਤਾਂ, ਹਾਂਜੀ ਹਾਂ, ਤਾਂ ਰੋਕ ਕੇ ਵੀ ਗੱਡੀ ਵਾਲਾ ਵੀ ਰੋਕ ਕੇ ਕਹਿੰਦਾ ਲੰਘ ਜਾਓ, ਲੰਘ ਜਾਓ ਜੀ। ਉਹੀ ਗੱਲ ਹੈ ਨਾ ਜੀ, ਹੁਣ ਆਪਣੇ ਕਿੱਥੇ ਇਹੋ ਜਿਹਾ ਸਿਸਟਮ ਦਰੜ ਕੇ ਭਰੇ ਕਰਦੇ ਨੇ, ਫਿਰ ਕਹਿੰਦੇ ਨੇ ਰੱਬ ਦਾ ਹੁਕਮ ਸੀ। ਬਿਲਕੁਲ, ਹੁਕਮ ਕੀ ਹੈ? ਹੁਕਮ ਹੁੰਦਾ ਸਾਹਿਬ ਦੀ ਇੱਛਾ। ਜੇ ਹੁਣ ਕੋਈ ਡਰਾਈਵਰ ਹੈ, ਗੱਡੀ ਚਲਾ ਰਿਹਾ, ਉਹ ਇੱਕ ਕਿਸਮ ਦਾ ਸਾਹਿਬ ਹੈ, ਉਹਨੇ ਗੱਡੀ ਉਹਦੇ ਹਿਸਾਬ ਨਾਲ ਚਲਾਉਣੀ ਹੈ। ਹੁਣ ਉਹਦੀ ਇੱਛਾ ਹੈ ਜਿਹੜੀ ਵੀ ਮੈਂ ਸ਼ੁੱਧ ਚੱਲਾਂ, ਕਿਸੇ ਦੇ ਆਊਟਸਾਈਡ ਨਾ ਹੋਵਾਂ, ਉਹ ਆਪੇ ਹੁਕਮ 'ਚ ਹੈ। ਲੇਕਿਨ ਜੇ ਉਹਦੀ ਇੱਛਾ ਹੀ ਨਹੀਂ, ਫਿਰ ਮਾਰੀ ਜਾਊਗਾ ਲੋਕਾਂ ਨੂੰ, ਫਿਰ ਕਹੀ ਜਾਣਗੇ ਜੀ ਇਹ ਤਾਂ ਉਹਦਾ ਭਾਣਾ ਸੀ ਜਿਹੜਾ ਮਰ ਗਿਆ, ਇੱਥੀ ਗੱਲ ਦੱਬ ਦਿੰਦੇ ਨੇ, ਮਾਂ ਬਾਪ ਨੂੰ ਧੋਖਾ ਦੇਣਾ ਸੀ, ਧੋਖਾ ਦੇਣਾ ਸੀ ਤਾਂ ਕੋਈ ਬੈਰ ਕੱਢਣ ਆਇਆ ਸੀਗਾ ਪਿਛਲੇ ਜਨਮ। ਲਿਖਤਾਂ ਕਿਤੇ ਨਹੀਂ ਹੈਗੀਆਂ ਜੀ, ਕੋਈ ਕਿਸੇ ਗ੍ਰੰਥ 'ਚ ਕੋਈ ਸਪੈਸ਼ਲ ਪਰਚੀ ਨਹੀਂ ਲੱਗੀ ਹੋਈ ਵੀ ਜਿਹੜੇ 'ਤੇ ਲਿਖੀ ਹੋਵੇ ਇਹ ਸਾਰੀ ਘਟਨਾਵਾਂ ਤੋਂ ਬਾਅਦ ਲੋਕਾਂ ਦੇ ਮੂੰਹੋਂ ਉੱਕਰੀਆਂ ਉਚਾਰੀਆਂ ਹੋਈਆਂ ਗੱਲਾਂ ਹੁੰਦੀਆਂ ਨੇ। ਔਰ ਉਸ ਨੂੰ ਕਹਾਣੀਕਾਰ ਮੇਰੇ ਵਰਗੇ ਜਾਂ ਤੁਹਾਡੇ ਵਰਗੇ ਪੱਤਰਕਾਰ ਲਾ ਲਓ ਜਾਂ ਹੋਰ, ਉਹ ਫਿਰ ਕੀ ਕਰਨਗੇ, ਬੜੇ ਬੜੇ ਹੈਡਿੰਗ ਦੇਈ ਜਾਣਗੇ, ਸੱਚ ਨੂੰ ਦੱਸਦੇ ਨਹੀਂ, ਸੱਚ ਨਹੀਂ ਦੱਸ, ਬਸ ਮੇਨ ਤਾਂ ਘੁੰਡੀ ਇੱਥੇ ਅੜੀ ਜਾਂਦੀ। ਹਾਂ, ਬਿਲਕੁਲ, ਸੱਚ ਨੂੰ ਦੱਸਣਾ ਨਹੀਂ। ਹਾਂਜੀ ਹਾਂਜੀ, ਮੈਂ ਤਾਂ ਇੱਕੋ ਹੀ ਗੱਲ ਕਹਿੰਦਾ ਹੁੰਦਾ ਵੀ ਭਾਈ ਜਿਹੜੀ ਕੋਈ ਤੁਹਾਨੂੰ ਪ੍ਰੋਡਿਕਸ਼ਨ ਹੈਗੀ ਆ ਪਹਿਲਾਂ ਦੱਸੋ। ਮੇਰੇ ਨਾਲ ਖੁਦ ਦੀ ਘਟਨਾ ਹੈ, ਹਾਂਜੀ, ਲੁਧਿਆਣੇ ਗਏ ਅਸੀਂ, ਹਾਂਜੀ,
ਮੇਰੀ ਮਾਸੀ ਜੀ ਰਹਿੰਦੇ ਹੁੰਦੇ ਤੇ ਮੇਰੀ ਮਾਸੀ ਦਾ ਮੁੰਡਾ, ਅਸੀਂ ਇਕੱਠੀ ਪੜ੍ਹਦੇ ਹੁੰਦੇ ਤੇ ਉਹ ਕਹਿੰਦਾ ਚੱਲ ਯਾਰ, ਕਹਿੰਦਾ ਅੱਜ ਤੈਨੂੰ ਇੱਕ ਪੰਡਿਤ ਨੂੰ ਮਿਲਾ ਕੇ ਲਿਆਉਂਦੇ ਹਾਂ, ਬੜਾ ਵਧੀਆ ਜੋਤਸ਼ੀ ਆ। ਉਦੋਂ ਸ਼ਾਦੀ ਹੋ ਗਈ ਸੀ, 2-3 ਸਾਲ ਬੱਚਾ ਨਾ ਹੋਇਆ। ਉਹ ਕਹਿੰਦਾ ਵੀ ਆਪਾਂ ਉਹਨੂੰ ਪੁੱਛਦੇ ਹਾਂ, ਮੈਂ ਤਾਂ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦਾ ਸੀ। ਅਤੇ ਜਦੋਂ ਉਹਦੇ ਕੋਲ ਗਏ, ਬੈਠ ਗਏ, ਉਹ ਕਹਿੰਦਾ ਪਹਿਲਾਂ ਜਾਂਦਾ ਹੁੰਦਾ ਸੀ, ਕਹਿੰਦਾ ਵੀ ਦਾਦਾ ਜੀ ਇਨਕੋ ਬਤਾਓ ਕੁਛ। ਔਰ ਦਾਦਾ ਜੀ ਬੋਲ ਦੇਣਾ, ਅਰੇ ਭਾਈ ਆਜ ਤੋਂ ਮੈਂ ਥਕਾ ਹੁਆ ਹੂੰ, ਅਬ ਨਹੀਂ ਕੁਛ ਬਤਾ ਸਕਤਾ। ਉਹ ਕਹਿੰਦਾ ਵੀ ਇਹ ਤਾਂ ਜੀ ਦੂਰੋਂ ਆਏ ਨੇ, ਵੀ ਇਹਨਾਂ ਨੇ ਤਾਂ ਕੱਲ੍ਹ ਨੂੰ ਜਾਣਾ, ਜ਼ਰੂਰੀ ਕੰਮ ਨੇ। ਉਹ ਕਹਿੰਦਾ ਮੈਂ ਲਿਖ ਕਰ ਦਿੱਤਾ ਹੂੰ, ਆਪਣੇ ਸਾਰੇ ਗ੍ਰੰਥ ਫੂਕ ਦੂੰਗਾ ਅਗਰ ਜੇ ਕੱਲ੍ਹ ਕੋ ਚਲੇ ਗਏ। ਉਹ ਕਹਿੰਦਾ ਮੈਂ ਚਾਹ ਬਣਾ ਦਿੰਦਾ, ਥਕੇਵਾਂ ਦੂਰ ਹੋ ਜੂਗਾ 10-20 ਮਿੰਟ ਨੂੰ, ਤੁਸੀਂ ਦੱਸ ਦਿਓ। ਕਹਿੰਦਾ ਅਰੇ ਬਾਈ ਮੈਨੇ ਇੱਕ ਵਾਰ ਬੋਲ ਦਿਆ ਵੀ ਇਹ ਕੱਲ੍ਹ ਕੋ ਜਾ ਨਹੀਂ ਸਕਦਾ, ਕੱਲ੍ਹ ਆ ਜਾਣਾ। ਅਸੀਂ ਘਰ ਆ ਗਏ, ਘਰ ਆਏ ਹੋਏ ਹੁਣ ਮਨ ਦੇ ਵਿੱਚ ਖਟਕ ਗਈ ਵੀ ਮਨਾ ਜੇ ਕਿਤੇ ਤੂੰ ਅਣਗਹਿਲੀ ਵਰਤ ਗਿਆ, ਨਾ ਗੱਡੀ ਫੜੀ ਗਈ, ਇਹ ਤਾਂ ਪੰਡਿਤ ਤਾਂ ਫਿਰ ਭਗਵਾਨ ਬਣ ਜੂਗਾ। ਗੱਡੀ ਚੱਲਦੀ ਸੀ ਲੁਧਿਆਣੇ ਤੋਂ 5:30 ਵਜੇ ਸਵੇਰੇ ਜੀ, ਮੈਨੂੰ ਰਾਤ ਨੂੰ 2 ਵਜੇ ਜਾਗ ਆ ਗਈ। ਜਦੋਂ ਮਨ ਦੇ ਵਿੱਚ ਕੋਈ ਸੰਕਲਪ ਹੁੰਦਾ ਨਾ ਬੰਦੇ ਨੂੰ, ਉਹ ਆਪਦੇ ਆਪ ਹੀ ਜਿਵੇਂ ਕਹਿੰਦੇ ਨੇ ਵੀ ਜਾਗ ਆ ਜਾਂਦੀ ਆ ਜਾਂਦੀ ਹੈ ਬਿਲਕੁਲ, ਬੰਦੇ ਦੀ ਘੰਟੀ ਉੱਧਰ ਹੀ ਖੜਕਦੀ ਹੈ। ਹਾਂਜੀ, ਉਹ ਮੈਂ 2 ਵਜੇ ਉੱਠਿਆ, ਮੈਂ ਮੰਜੇ 'ਤੇ ਨਹੀਂ ਬੈਠਿਆ ਵੀ ਜੇ ਮੈਂ ਮੰਜੇ 'ਤੇ ਬੈਠ ਗਿਆ ਤਾਂ ਲਿਟੂੰਗਾ, ਜੇ ਲਿਟ ਗਿਆ ਮੈਨੂੰ ਨੀਂਦ ਆ ਜੂਗੀ, ਜੇ ਦੁਬਾਰੇ ਨੀਂਦ ਆ ਜੂ ਉੱਠਣ ਨੂੰ ਨਹੀਂ ਦਿੰਦੀ, ਜੇ ਦੁਬਾਰੇ ਨੀਂਦ ਆ ਗਈ ਮੈਂ ਟਾਈਮ ਤੋਂ ਉੱਕ ਜੂੰਗਾ, ਮੈਥੋਂ ਜਾਇਆ ਨਹੀਂ ਜਾਣਾ, ਪੰਡਿਤ ਤਾਂ ਸੱਚਾ ਹੋ ਜੂਗਾ ਮਨਾ। ਮੈਂ ਤਾਂ ਜੀ ਫਿਰਦਾ ਹੀ ਰਿਹਾ, ਮੈਂ ਨਹੀਂ ਸੁੱਤਾ। ਆਪਦੇ ਟਾਈਮ 'ਤੇ ਮੈਂ ਮੇਰੇ ਭਾਈ ਨੂੰ ਉਠਾ ਲਿਆ, ਮੈਂ ਕਿਹਾ ਉੱਠ ਭਾਈ ਮੈਨੂੰ ਸਟੇਸ਼ਨ 'ਤੇ ਚੜ੍ਹਾ ਕੇ ਆ। ਉਹ ਕਹਿੰਦਾ ਯਾਰ ਤੂੰ ਨਾ ਜਾ। ਮੈਂ ਕਿਹਾ ਕੀ ਗੱਲ? ਕਹਿੰਦਾ ਕੀ ਪਤਾ ਹੁੰਦਾ ਰਸਤੇ 'ਚ ਕੋਈ ਐਕਸੀਡੈਂਟ ਹੋ ਗਿਆ। ਮੈਂ ਕਿਹਾ ਤੂੰ ਸਾਰੀ ਗੱਡੀ ਦਾ ਹੀ ਐਕਸੀਡੈਂਟ ਕਰਾਵੇਂਗਾ ਮੇਰੇ ਪਿੱਛੇ, ਹੈਂ? ਇੱਕ ਉਹਦੀ ਗੱਲ ਕਹਿਣ 'ਤੇ ਉਹਨੂੰ ਕੀ ਪਤਾ ਹੈ ਜੀ। ਚੱਲ ਮੈਂ ਟ੍ਰੇਨ 'ਚ ਆ ਗਿਆ, ਮੈਂ ਇੱਥੋਂ ਆ ਕੇ ਚਿੱਠੀ ਲਿਖੀ, ਉਦੋਂ ਟੈਲੀਫੋਨ ਤਾਂ ਹੈ ਨਹੀਂ ਸੀ। ਮੈਂ ਕਿਹਾ ਤੂੰ ਪੰਡਿਤ ਨੂੰ ਜਾ ਕੇ ਕਹਿ ਦੀ ਵੀ ਭਾਈ ਉਹ ਤਾਂ ਸਹੀ ਸਲਾਮਤ ਪਹੁੰਚ ਗਿਆ ਪਿੰਡ, ਕੁਛ ਨਹੀਂ ਹੋਇਆ, ਵੀ ਤੂੰ ਆਪਦੀਆਂ ਕਿਤਾਬਾਂ ਫੂਕ ਦੇ। ਉਹਦੀ ਫਿਰ ਚਿੱਠੀ ਦਾ ਜਵਾਬ ਆਇਆ, ਉਹਦਾ ਕਹਿੰਦਾ ਪੰਡਿਤ ਹੀ ਕਿਸੇ ਕੁੜੀ ਨੂੰ ਭਜਾ ਕੇ ਲੈ ਗਿਆ। ਉਹਦਾ ਹੋਰ ਹੀ ਕੁੰਡਲੀ ਬੁਲਾਈ ਬੈਠਾ ਸੀ, ਉਹ ਹੋਰ ਹੀ ਕੁਛ ਆਪਦੀ ਪ੍ਰੋਡਿਕਸ਼ਨ ਲਾਈ ਬੈਠਾ ਸੀ, ਜੋਤਿਸ਼ ਜੋੜੀ ਬੈਠਾ ਸੀ ਕਿਸੇ ਨਾਲ, ਹੈ ਜੀ। ਸੋ ਇਹੋ ਜਿਹੀਆਂ ਗੱਲਾਂ ਨੇ ਜੀ, ਉਹਨਾਂ ਨੂੰ ਖੁਦ ਨੂੰ ਪਤਾ ਨਹੀਂ, ਖੁਦ ਨੂੰ ਵੀ ਪਤਾ ਨਹੀਂ ਕਿਸੇ ਨੂੰ ਵੀ ਮੇਰੇ ਨਾਲ ਧਰਮ ਜੀ। ਮੈਂ ਤਾਂ ਇੱਕੋ ਹੀ ਚੀਜ਼ ਸੋਚਦਾ ਹੁੰਦਾ ਵੀ ਜਿਹੜਾ ਆਪਣਾ ਭਵਿੱਖ ਹੈ ਉਹਦੇ ਵਿਚਾਲੇ ਜਿਵੇਂ ਕਹਿੰਦੇ ਨੇ ਇੱਕ ਕਿਸਮ ਦੀ ਲੋਹੇ ਦੀ ਚਾਦਰ ਹੈ, ਆਪਾਂ ਨੂੰ ਬਿਲਕੁਲ ਨਹੀਂ ਦਿਸਦਾ, 1 ਸਕਿੰਟ ਬਾਅਦ 'ਚ ਆਪਾਂ ਨੂੰ ਦੱਸ ਨਹੀਂ ਸਕਦੇ ਵੀ ਮੇਰੇ ਨਾਲ ਕੀ ਬਣਨਾ। ਇਹ ਤਾਂ ਸਿਰਫ ਜਿਹੜੀਆਂ ਪਿਛਲੀਆਂ ਹੋਈਆਂ ਬੀਤੀਆਂ ਗੱਲਾਂ ਨੇ ਉਹ ਕਹਾਣੀਆਂ ਨੇ,
ਉਹਨਾਂ ਨੂੰ ਮੁੜ ਮੁੜ ਕੇ ਉਹ ਜਿਵੇਂ ਪਸ਼ੂ ਅਕਾਲਾ ਕਰਦੇ ਹੁੰਦੇ ਨੇ, ਬੰਦਾ ਉਹ ਸਮੇਂ ਦਾ ਅਕਾਲਾ ਕਰੀ ਜਾਂਦਾ, ਆਪਣਾ ਟਾਈਮ ਕੱਢੀ ਟਾਈਮ ਕੱਢੀ ਜਾਂਦਾ ਜੀ। ਹੋਰ ਗੱਲ ਕੁਛ ਨਹੀਂ ਜੀ, ਹੈ ਜੀ। ਸੋ ਇਹ ਚੀਜ਼ਾਂ ਹੋਰ ਕੁਛ ਕਹਿਣਾ ਚਾਹੁੰਦੇ ਸੀ ਕਹੋ ਜੀ? ਨਾ ਨਾ ਬਸ ਠੀਕ ਹੈ ਜੀ। ਸੋ ਵਧੀਆ ਲੱਗਿਆ ਜੀ, ਕਿਉਂਕਿ ਸਾਨੂੰ ਇਹ ਹੁੰਦਾ ਕੋਈ ਸੁਣਦਾ ਕੋਈ ਦੇਖਦਾ ਉਹ ਗੱਲਾਂ ਵੱਧਦੀਆਂ ਨੇ, ਪਰ ਇਹ ਗੱਲਾਂ ਸੁਣ ਕੇ ਸਾਨੂੰ ਖੁਦ ਨੂੰ ਸੰਤੁਸ਼ਟੀ ਮਿਲਦੀ ਹੈ ਜੀ। ਖੁਦ ਆਪਦੇ ਮਨ ਨੂੰ ਪਤਾ ਲੱਗਦਾ ਜੀ, ਹਾਂਜੀ ਹੈ ਨਾ। ਆਪਾਂ ਨੂੰ ਇਹ ਵੀ ਰਹਿੰਦਾ ਵੀ ਚਲੋ ਕੋਈ ਸੁਣਦਾ ਨਹੀਂ ਸੁਣਦਾ ਆਪਾਂ ਨੂੰ ਉਸ ਨਾਲ ਨਹੀਂ, ਪਰ ਆਪਣੇ ਆਪ ਨੂੰ ਤਾਂ ਕੁਛ ਨਾ ਕੁਛ ਪਤਾ ਲੱਗੇ, ਚਾਨਣ ਹੋਵੇ ਨਾ ਜਿਹੜੀ ਗੱਲ ਤੁਹਾਡੇ ਮਨ ਦੇ ਵਿੱਚ ਕੋਈ ਦੁਬਿਧਾ ਉਹਨੂੰ ਖਤਮ ਕਰਨ ਵਾਸਤੇ ਤੁਸੀਂ ਕਿਸੇ ਨਾ ਕਿਸੇ ਪਾਸੇ ਲੱਗੋ। ਹਾਂ, ਉਹ ਜਿਵੇਂ ਕਹਿੰਦੇ ਨੇ ਵੀ ਸੁਣਨ ਸੁਣਾਉਣ ਦੇ ਨਾਲ ਤਬਦੀਲੀ ਬੰਦਿਆਂ 'ਚ ਆਉਂਦੀ ਹੈ, ਆਉਂਦੀ ਹੈ ਜੀ, ਆਉਂਦੀ ਹੈ ਜੀ। ਹੁਣ ਜੇ ਆਪਾਂ ਆਖੀਏ ਵੀ ਗੁਰੂ ਨਾਨਕ ਦੇਵ ਜੀ ਜਾਂ ਉਹਨਾਂ ਤੋਂ ਵੀ ਪਹਿਲਾਂ ਜਿਹੜੇ ਭਗਤ ਕਬੀਰ ਜੀ, ਨਾਮਦੇਵ ਜੀ ਹੋਏ ਨੇ, ਵੀ ਉਹਨਾਂ ਦੇ ਬੋਲਣ ਦਾ ਜਾਂ ਸੁਣਾਉਣ ਦਾ ਜਾਂ ਲਿਖਣ ਦਾ ਕੋਈ ਅਸਰ ਨਹੀਂ ਹੋਇਆ, ਲੇਕਿਨ ਦੇਖੋ ਵੀ ਦੁਨੀਆ ਕਿੰਨੀ ਬਦਲ ਗਈ। ਹਾਂਜੀ, ਬਦਲਦਾ ਹੈ ਸੱਚ ਦੇ ਮਗਰ ਬਦਲਦਾ। ਬਿਲਕੁਲ ਜੀ, ਬਿਲਕੁਲ। ਜਿੱਥੇ ਝੂਠ ਹੈ ਉਹ ਨਹੀਂ ਬਦਲਦੇ। ਬਿਲਕੁਲ, ਜਿਹੜੇ ਹੁਣ ਚਾਰ ਵਰਨ ਥੇ ਝੂਠੀਆਂ ਰਚਨਾਵਾਂ ਥੀਆਂ ਉਹ ਨਹੀਂ ਬਦਲੀਆਂ, ਉਵੇਂ ਜਿਵੇਂ ਚੱਲੀ ਜਾਂਦੀਆਂ। ਜੇ ਉਹ ਸੱਚ ਨੂੰ ਜਾਣ ਲੈਣ ਵੀ ਸੱਚ ਕੀ ਹੈ, ਆਪੇ ਬਦਲ ਜਾਣ। ਹਾਂਜੀ, ਲੇਕਿਨ ਲੇਖਾ ਇੱਕੋ ਆਪ ਹੋ ਜਾਓ, ਲੇਖਾ ਹੋਏ ਤਾਂ ਲਿਖੀਐ, ਲੇਖਾ ਹੋਏ ਬਿਨਾਸ। ਜੇ ਲੇਖਾ ਹੋਊਗਾ ਕੋਈ ਫਿਰ ਹੀ ਲਿਖਿਆ ਜਾਊਗਾ, ਮਤਲਬ ਕੋਈ ਇੱਦਾਂ ਦਾ ਕੋਈ ਮਲ ਦਫ਼ਤਰ ਨਹੀਂ ਬਣਿਆ ਬਾਈ ਨਾ ਜੀ, ਕੋਈ ਇਹ ਲਿਖਤਾ ਨਹੀਂ ਕਿਤੇ, ਇਹ ਘਟਨਾਵਾਂ ਨੇ। ਆਪਾਂ ਤਾਂ ਇਹੀ ਕਹਾਂਗੇ ਜੀ ਵੀ ਇਹ ਘਟਨਾਵਾਂ ਨੇ, ਘਟਨਾਵਾਂ ਘੱਟ ਜਾਂਦੀਆਂ ਨੇ, ਉਦੋਂ ਬਾਅਦ ਦੇ ਵਿੱਚ ਸਾਰੇ ਫਿਰ ਜੋਤਸ਼ੀ ਬਣ ਕੇ ਬੈਠ ਜਾਂਦੇ ਨੇ, ਸਾਰੇ ਸਿਆਣੇ ਬਣ ਕੇ ਬੈਠ ਜਾਂਦੇ ਨੇ। ਉਹੀ ਜਿਵੇਂ ਆਉਂਦਾ ਵੀ ਕਿਵ ਕਰ ਆਖਾ ਕਿਵ ਸਲਾਹੀ ਕਿਉਂ ਬਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖਾ ਇੱਕ ਤੋਂ ਇੱਕ ਸਿਆਣਾ, ਫਿਰ ਕਿਹਾ ਜਾਣਾ ਕਿਵ ਮਰੇਂਗੇ ਕੈਸਾ ਮਰਨਾ ਹੋਏ, ਕਿਸੇ ਨੂੰ ਕੋਈ ਪਤਾ ਹੀ ਨਹੀਂ। ਬਿਲਕੁਲ ਜੀ, ਬਿਲਕੁਲ, ਵੀ ਕਿਵੇਂ ਮਰਨਾ ਕੀ ਮਰਨਾ, ਪਿੱਛੋਂ ਜੋ ਕੁਛ ਮਰਜ਼ੀ ਕਹੀ ਜਾਓ। ਬਿਲਕੁਲ ਜੀ, ਹਾਂਜੀ ਜੀ। ਸੋ ਇਹ ਗੱਲਾਂ ਨੇ ਜੀ, ਮਨੁੱਖ ਨੂੰ ਆਪਦੇ ਜੀਵਨ ਦੇ ਵਿੱਚ ਇਹਨਾਂ ਗੱਲਾਂ ਤੋਂ ਉੱਪਰ ਉੱਠ ਜਾਣਾ ਚਾਹੀਦਾ। ਇਹ ਕੰਟਰੋਲ ਸੈਂਸ ਹੈ, ਕਿਸੇ ਨੂੰ ਐਵੇਂ ਜਾ ਕੇ ਕਹਿ ਦੇਣਾ ਵੀ ਭਾਈ ਇਹ ਹੋਣੀ ਸੀ ਜਾਂ ਇਹ ਲਿਖੀ ਹੋਈ ਸੀ ਇਹਦੀ ਜਾਂ ਕੁਛ ਐਂ ਸੀ, ਇਹ ਸਭ ਫੋਕੀਆਂ ਗੱਲਾਂ ਨੇ। ਬਿਲਕੁਲ, ਸਾਰਾ ਗੁਰੂ ਗ੍ਰੰਥ ਸਾਹਿਬ ਜੀ ਬਾਚ ਲਏ, ਹੋਰ ਵੀ ਗ੍ਰੰਥ ਪੜ੍ਹ ਲਏ। ਮੈਨੂੰ ਤਾਂ ਕਿਤੇ ਇਹੋ ਜਿਹੀਆਂ ਚੀਜ਼ਾਂ, ਕੋਈ ਆਪਦੀ ਸੋਚਣ ਸ਼ਕਤੀ ਹੁੰਦੀ ਹੈ, ਮੇਰੀ ਸੋਚਣ ਸ਼ਕਤੀ ਇਹ ਹੈ ਵੀ ਇਹ ਤਾਂ ਬਾਅਦ ਦੀਆਂ ਗੱਲਾਂ ਹੀ ਨੇ, ਐਵੇਂ ਮਨ ਨੂੰ ਧਰਵਾਸ ਦੇਣ ਵਾਸਤੇ ਕਥੀਆਂ ਗਈਆਂ ਨੇ ਤਾਂ ਕਿ ਵੀ ਬੰਦੇ ਦਾ ਮਨ ਨਾ ਟੁੱਟੇ। ਮਨ ਨਾ ਟੁੱਟੇ ਬਸ ਇੱਕ। ਬਿਲਕੁਲ, ਹੋਰ ਕੁਛ ਨਹੀਂ ਹੈਗਾ, ਨਾ ਕੋਈ ਭਾਗ ਹੈ, ਭਾਗ ਤੁਹਾਡੇ ਹੱਥਾਂ ਨੇ ਬਣਾਉਣੇ ਨੇ, ਮਿਹਨਤ ਨੇ ਬਣਾਉਣੇ ਨੇ, ਹੋਰ ਨਹੀਂ ਜੀ। ਹਾਂਜੀ, ਇਹ ਗੱਲਾਂ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਕੀਮਤੀ ਸਮਾਂ ਦਿੱਤਾ, ਵਧੀਆ ਵਿਚਾਰਾਂ ਨੇ ਜਿਹੜੀਆਂ ਉਹ ਸਾਂਝੀਆਂ ਕੀਤੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।